अस्सलाम वालेकुम जी, की हाल चाल है जी? और सुनाओ चेता ते बिता कैसी ने? उम्मीद करने हम सब दोस्त भरा सारे खैरियत नाल होंगे, मजे नाल होंगे, एंजॉय करते होंगे। लो जी, इस टाइम असं हाजिर हाँ शालकोट के करीब, एक बहुत खूबसूरत शहर है जिसका नाम गुजरात है। गुजरात के अंदर एक बहुत ही अच्छे ते मिलनसार उस्ताद ने अलहाज हाजी खालिद महमूद खान साहब, और उन्होंने मिलाने सुनाते हैं। बड़े अच्छे अला अहद्या फायज रहे ने, जॉब भी बड़ी अच्छी की है, अला क्वालिफाइड भी ने, कबूतर परवरी का भी शौक कर जी। अस्सलाम वालेकुम। अस्सलाम जी साहब, तुसी केड़े शहर तो बिलोंग कर दे हो फिर पक्के, या शुरू तो इत्थे गुजरात दे ही रहे? गुजरात शहर का परमानेंट है, लेकिन मैं अपनी जिंदगी दे ज्यादा अरसा जो है शहर तो बाहर गुजारा है, शौक के नाम भी तो वैसे भी सर्विस दे लिया। मैं रिटायर्ड चीफ ऑफिसर हूँ पाकिस्तान एयरफोर्स, जिसे जिसे तब्दीली हुई है पाकिस्तान एयरफोर्स में, पाकिस्तान एयरफोर्स तो मैं 18 साल लाहौर गुजारे ने एयरफोर्स, 18 साल शौक करते रहे लाहौर। फिर पिंडी जो है वो 5-5.5 साल पिंडी गुजारे ने, अपना उस्ताद रहीम अली रहीम बख्शी उन्होंने नाल एक जगह एक मकान च रह के शौक करते रहे, तकरीबन 6 साल उन्होंने गुजारे, तो शौक जो है उन्हें मजीद इजाफा हो। मैं उन्होंने शागिर्द नहीं सी, लेकिन उन्होंने दोस्त यार शौक करते रहे, उन्होंने मिल के रल के शौक कर रहीम बख्शी जो पिंडी वाले मशहूर पूरे जनाब पाकिस्तान का उस्ताद रहीम बख्शी बहुत समझदार। कितना अच्छा हो गया तुम शौक कर दिया? कमोबेश 60 to 65 साल, 60 to 65 साल माशाल्लाह, बड़ा अच्छा है जी। भाई साहब, तुसी नौजवानी की शौक शुरू किया, लड़कपन की शौक किया, या जाब जो करते सो वो सिलसिले से पेपर के शौक? मैं बचपन दे विच ही इहदा शौक किया कबूतर परवरी दा, कि छोटा सी स्कूल गोइंग के आदत से मदद दे विच जिन्ने कबूतर रखे ने, तो तुसे ने के जे साडा बंदा सी मंजूर सैन चला, बहुत अच्छी आवाज़ सी, तो रेडियो पाकिस्तान से भी आके नाद रखा था पढ़ता, वो को जाना कबूतर फंडे, उतो ही शौक शुरू होया, पढ़ाई तो ही शुरू करके, तो अज एयरफोर्स के भी मैं 32 साल नौकरी की, बावजूद भी शौक नाल ही चलता। ठीक है, नाल ही चल रहा है, नाल ही चल। मेरी एज इसलिए 42 साल, 82 माशाल्लाह। ऐसा तुसी शौक करते हो कभी बाजियां वगैरह उड़ाइया या कप खेले कि ब्रीडिंग का शौक करते हो? अपनी जिंदगी दे विच जिसले मैं इब्तदा कीती शौक दी, उस वेले कप वप कोई नहीं सी होंदा, उदों बाजियां होंदियां सन एक दिन सिर्फ, वनडे एक दिन बाजी, हफ्ते दे बाद जुमे वाले दिन मैं उड़ गई, तेरी दो दो कबूतर उड़ाने दे जिहड़ा अखीर बैठे, उस तों बाद फिर इहदे विच इंप्रूवमेंट होई साडे शौक दे विच, कबूतरां दे विच इंप्रूवमेंट हुई, नस्लां बदलियां गईयां, ब्रीडिंग हुई, अच्छे कबूतर आए, अच्छे बंदे पढ़े लिखे सुझे, पहले अनपढ़ लोग जॉब करते जिस जमाने मैं शुरू किया, उदू ना ही मोची वसली जिन्हें ऐसी सारे कबूतर वास सन, बाकी शरीफ आदमी घट ही सन, लेकिन हूँ जेडे अच्छे मुकाम दिते ने वधिया, तो मेरे को इतने घर आके तुम दसिया ना असिस्टेंट कमिश्नर जेड़ा और जरा सैशन कहिए चौधरी अनवर अली सियालकोट दे नौकरी करनी है, सैशन जज जी आके टूटी हुई मंजी से बह के मेरे कबूतर वेच दे, टूटी हुई मंजी है जनाब, उसे इटा रखी ने उसे बह के सिगरट पी रहे, सैशन जज जनाब बंदे फांसी ला के फिर खुला के लवो, फिर बहुत इंप्रूवमेंट हो गई। साढ़े जमाने अनपढ़ लोग करते थे, लेकिन हूँ जो सुलझे तो पढ़े लिखे तो नोटर वाले बंद, वो तो ऐसा भी मैं झगड़े यह चीज़ की वजह तो जरा छोटे बंद हरकत की वजह तो शौक बहुत बदनाम से जी, हाँ बदनाम से अच्छा नहीं समझा जाता, कबूतरबाजी को अच्छी नजर नहीं देखे बंदे को, मैं देखे ने छत वाले कबूतर बड़ी अच्छी कंडीशन च पे थे जो बहुत कम देखने की नजर आ, ये बाबे सिद्दीकी ने अपने हाथ से लिया के दो जोड़े मेरे घर छड़े ने, तां फिरदे ने बहुत क्लोज टू ने, बहुत क्लोज टू ने, यानी कि जिहड़ी उन्हां दी
ਅਸਲ ਸਨ ਅਸਲ ਜਿਹੜੇ ਇਹ ਕਾਣੀ ਦੇ ਪੱਠੇ ਨੇ ਮੇਰੇ ਕੋਲ ਉਹ ਕਾਣੀ ਵੀ ਕਹਿੰਦਾ ਸੀ ਚਿੰਨ ਕਬੂਤਰ ਵੀ ਉਹਨੂੰ ਕਹਿੰਦੇ ਸਨ ਇਹ ਕਹਿੰਦੀ ਲੈ ਤੂੰ ਕਮਾਲ ਕਬੂਤਰ ਤੂੰ ਪਿਛਲੇ ਟਾਈਮ ਬੈਠਣੇ ਜਿਸ ਵੇਲੇ ਪਰ ਪੈਰ ਚੁੱਕ ਲੈਣੇ ਨੇ ਖੁੰਡੇ ਤੋਂ ਪਿਛਲੇ ਟਾਈਮ ਉਹਨੇ ਆ ਕੇ ਬੈਠਣਾ ਇਹ ਕਮਾਲ ਕਬੂਤਰ ਅਤੇ ਮੇਰੇ ਨਾਲ ਉਹਦਾ ਪਿਆਰ ਬੜਾ ਸੀ ਲਿਆਦਾ ਉਹ ਬਗੈਰ ਕਿਸੇ ਗੱਲ ਦੇ ਬਾਹਰ ਜਿਹੜਾ ਜੋ ਪੱਕਾ ਖਾਣਾ ਪੀਣਾ ਸ਼ੌਕ ਕਰਨਾ ਬਹਿ ਕੇ ਬੰਦੇ ਵੀ ਮੁਖਲਸ ਹੁੰਦੇ ਸਨ ਬੜੇ ਮੁਖਲਸ ਬੜੇ ਮੁਖਲਸ ਲਾਲਚ ਤੋਂ ਬਗੈਰ ਬੜੇ ਲਾਲਚ ਉਹ ਲਾਲਚ ਬਹੁਤ ਜ਼ਿਆਦਾ ਨੋਟਾਂ ਵਾਲੇ ਦੀ ਗੇਮ ਗਰੀਬ ਆਦਮੀ ਦੀ ਇਹ ਗੇਮ ਨਹੀਂ ਰਹੀ ਹੁਣ 20-25 ਹਜ਼ਾਰ ਦਾ ਕਬੂਤਰ ਜਿਹੜਾ ਮੇਰੇ ਕੋਲ ਆਇਆ ਇਹ 50,000 ਰੁਪਇਆ ਜੋੜੇ ਦਾ ਮੰਗਦਾ ਸੀ ਇਹ ਜਿਹੜਾ ਬਖਾਇਆ 50,000 ਦਾ ਮੰਗਦਾ ਸੀ ਦੋਸਤੋ ਅਸਾਂ ਸ਼ੌਕ ਤੁਹਾਨੂੰ ਉੱਤੇ ਕਰਾਉਣਾ ਸੀ ਬੜੇ ਮਜ਼ੇ ਨਾਲ ਸਾਰਾ ਸਾਰਾ ਸੈਟਅਪ ਉੱਤੇ ਲਗਾਇਆ ਉੱਤੇ ਗਏ ਹਾਂ ਸ਼ੋਰ ਤੁਹਾਨੂੰ ਆ ਰਿਹਾ ਹੋਣਾ ਹੈ ਇੱਕਦਮ ਬਾਰਿਸ਼ ਸ਼ੁਰੂ ਹੋ ਗਈ ਹੈ ਅਸੀਂ ਕਬੂਤਰ ਉਠਾ ਛੱਡ ਕੇ ਅਤੇ ਖੁਦ ਅਸੀਂ ਥੱਲੇ ਨੱਸ ਆਏ ਹਾਂ ਜਿਹਦੀ ਵਜ੍ਹਾ ਤੋਂ ਤੁਹਾਨੂੰ ਅਸੀਂ ਇਸ ਟਾਈਮ ਲਾਈਵ ਸ਼ੌਕ ਵੀ ਨਹੀਂ ਕਰਾ ਸਕਦੇ ਉਹ ਤੁਹਾਨੂੰ ਇਹਨਾਂ ਦੇ ਪਿੰਡਿਆਂ ਦੀ ਬਰੀਡਿੰਗ ਜਿਹੜੀ ਇਹਨਾਂ ਦੇ ਕੋਲ ਭੇਜਦੇ ਨੇ ਬੜੀ ਬੜੀ ਨਜਾਬ ਕੁਲੈਕਸ਼ਨ ਹੈ ਅਤੇ ਮੈਂ ਅੱਗੇ ਮੈਂ ਇੱਕ ਅਲਫਾਜ਼ ਇਸਤੇਮਾਲ ਕੀਤੇ ਸਨ ਕਿ ਟੂ ਕਲੋਜ਼ ਤੋਂ ਕਿਉਂ ਮੈਂ ਇਸਤੇਮਾਲ ਕੀਤਾ ਸੀ ਕਿ ਜਿਹੜੀ ਕੰਡੀਸ਼ਨ ਇਹਨਾਂ ਕੋਲ ਭੇਜਦੇ ਨੇ ਨਾ ਛੱਤ ਵਾਲੇ ਜਿਹੜੇ ਮੈਂ ਦੇਖੇ ਨੇ ਆਪਣੀ ਜ਼ਿੰਦਗੀ 'ਚ ਇੱਕ ਪਰਿੰਦਾ ਜਿਹੜਾ ਮੇਰੇ ਕੋਲ ਆਇਆ ਸੀ ਜਿਹੜਾ ਅਕਸਰ ਮੈਂ ਤੁਹਾਡੇ ਨਾਲ ਜ਼ਿਕਰ ਵੀ ਕਰਦਾ ਕਿ ਉਸ ਤੋਂ ਬਾਅਦ ਮੈਨੂੰ ਛੱਤ ਵਾਲਾ ਪਿਓਰ ਨਜ਼ਰ ਨਹੀਂ ਆਇਆ ਅਤੇ ਮੇਰੇ ਕੋਲ ਮਾਦਾ ਵੀ ਨਹੀਂ ਸੀ ਉਸ ਕੰਡੀਸ਼ਨ ਦੀ ਮਿਲੀ ਅਤੇ ਮੈਂ ਉਹ ਕਬੂਤਰ ਵੀ ਵਾਪਸ ਕਰ ਆਇਆ ਸਾਂ ਜਿਹਦਾ ਕੋਲ ਮੈਂ ਲਿਆ ਸੀ ਉਸ ਕਬੂਤਰ ਤੋਂ ਬਾਅਦ ਮੈਨੂੰ ਇਹਨਾਂ ਕੋਲੋਂ ਪਰਿੰਦੇ ਜਿਹੜੇ ਨੇ ਨਾ ਛੱਤ ਵਾਲੇ ਨਜ਼ਰ ਆਏ ਨੇ ਕਿ ਜਿਨ੍ਹਾਂ ਨੂੰ ਮੈਂ ਕਹਿ ਸਕਦਾ ਕਿ ਜਿਹੜੇ ਬਾਬਾ ਸਦੀਕੀ ਸਾਹਿਬ ਦੇ ਛੱਤ ਵਾਲੇ ਕਬੂਤਰ ਸਨ ਉਹਨਾਂ ਦੇ ਅਤੇ ਇਹਨਾਂ ਦੇ ਕਬੂਤਰਾਂ 'ਚ ਜਿਹੜੇ ਕਿ ਕਾਫੀ ਸਾਲ ਦਾ ਫਰਕ ਆ ਗਿਆ ਕੋਈ ਅੱਧਾ ਕ੍ਰਾਸ ਹੋ ਸਕਦਾ ਕਹਿ ਸਕਦੇ ਹੋ ਜਾਂ ਥੋੜ੍ਹਾ ਜਿਹਾ ਉਹਨਾਂ 'ਚ ਇਨਬਰੀਡਿੰਗ ਹੋ ਸਕਦੀ ਹੈ ਕਰਕੇ ਵੀ ਅਤੇ ਉਹਨਾਂ ਦੇ ਕਬੂਤਰਾਂ ਦੇ ਬਹੁਤ ਕਲੋਜ਼ ਕਬੂਤਰ ਨੇ ਜਾਂ ਕਹਿ ਲਓ ਕਿ ਐਗਜੈਕਟਲੀ ਉਹ ਹੀ ਨੇ 19-20 ਕਹਿ ਸਕਦੇ ਹਾਂ ਕਿਉਂਕਿ ਇਨਬਰੀਡ ਵੀ ਹੋ ਸਕਦੇ ਨੇ ਬਹੁਤ ਅੱਛੇ ਨੇ ਇਹਨਾਂ ਕੋਲ ਜਿਹੜੇ ਦੇਖੇ ਨੇ ਉਹ ਬਾਬਾ ਸਦੀਕੀ ਸਾਹਿਬ ਦੇ ਕਹਿ ਲਓ ਮੈਂ ਕਹਿ ਸਕਦਾ ਵਾਂ ਟੂ ਕਲੋਜ਼ ਵੀ ਕਹਿ ਸਕਦਾ ਬਾਬਾ ਸਦੀਕੀ ਸਾਹਿਬ ਵਾਲੇ ਵੀ ਕਹਿ ਸਕਦਾ ਵਾਂ ਉਹੀ ਕਬੂਤਰ ਇਹਨਾਂ ਕੋਲ ਭੇਜਦੇ ਨੇ ਤੁਹਾਨੂੰ ਕਿਸੇ ਦਿਨ ਦੁਬਾਰਾ ਜਿੱਦਣ ਮੌਸਮ ਠੀਕ ਹੋਏਗਾ ਬਕਾਇਦਾ ਅਸੀਂ ਸ਼ੌਕ ਵੀ ਕਰਾਵਾਂਗੇ ਅਜੇ ਇਹਨਾਂ ਦੀਆਂ ਗੱਲਾਂ ਨਾਲ ਇੰਜੋਏ ਕਰੋ ਮਜ਼ਾ ਲਵੋ ਤਜਰਬਾ ਹੈ ਤਜਰਬਾ ਹਮੇਸ਼ਾ ਉਮਰ ਨਾਲ ਆਉਂਦਾ ਸਾਡੇ ਵਗੈਰਾ ਗੱਲਾਂ ਕਰਕੇ ਤੋਂ ਸੁਣ ਕੇ ਤਜਰਬਾ ਨਹੀਂ ਆਉਂਦਾ ਇਸ ਵਾਸਤੇ ਅੱਜ ਸਭ ਕੁਝ ਤਜਰਬੇ ਦੀਆਂ ਗੱਲਾਂ 'ਚ ਲੈਂਦੇ ਹਾਂ ਅਸੀਂ ਜੀ ਅੱਜ ਸਭ ਬਾਬਾ ਸਦੀਕੀ ਸਾਹਿਬ ਤੁਹਾਡੇ ਕੋਲ ਆਉਂਦੇ ਹੁੰਦੇ ਸਨ ਤੁਸੀਂ ਉਹਨਾਂ ਦੇ ਕਬੂਤਰ ਵੀ ਤੁਹਾਡੇ ਕੋਲ ਉਹਨਾਂ ਲਈ ਨੇ ਨਾ ਅਤੇ ਕੀ ਇਹਨਾਂ ਦਾ ਰਿਜ਼ਲਟ ਕੀ ਰਿਹਾ ਤੁਹਾਡੇ ਕੋਲ ਬਿਲਕੁਲ ਰਿਜ਼ਲਟ ਇਹਨਾਂ ਦਾ ਇਹ ਰਿਹਾ ਕਿ 5 ਖੇਤਾਂ 50 ਲੱਗੀਆਂ ਨੇ ਅਤੇ ਮੈਂ ਇੱਕ ਪੱਠੀ ਭੇਜੀ ਸੀ ਜਿਹੜੀ ਸਿਰਫ ਲਾਡੀ ਬੀਜੀ ਸੀ ਨਿੱਕੀ ਜਿਹੀ ਅਤੇ ਥੱਲੇ ਡਿੱਗ ਕੇ ਜੋ ਪੱਲੀ ਸੀ ਮੈਂ ਉਹਨੂੰ ਦਿੱਤੀ ਸ਼ਗਿਰਦ ਨੂੰ 3 ਖੇਤਾਂ ਲਗਾਤਾਰ ਰਾਤ ਨੂੰ ਬੈਠੀ ਲਗਾਤਾਰ 4th ਖੇਤਾਂ ਦੇ ਦਿਨ ਕਿੱਕਰ ਦੇ ਵਿੱਚ ਪੈ ਗਈ ਹਨੇਰਾ ਹੋ ਗਿਆ ਕਿੱਕਰ 'ਚ ਸਵੇਰੇ 4:30 ਉੱਠ ਕੇ ਕਾਰ ਆ ਗਈ ਆਲੀ ਚੁਸ ਮੁਸਲਾਂ ਜੀ ਦੇ ਕਾਰ ਆ ਉਹ ਨਾ ਆ ਕੇ ਮੈਨੂੰ 5 ਕਿਲੋ ਦਾ ਮਿਠਾਈ ਦਾ ਡੱਬਾ ਚੁੱਕ ਟੋਕਰਾ ਚੁੱਕਿਆ ਹੈ ਅਤੇ ਖਾਨ ਸਾਹਿਬ ਤੁਹਾਨੂੰ ਮੁਬਾਰਕ ਅਸੀਂ ਸਾਰੇ ਏਰੀਏ ਨੂੰ ਜੁੱਤ ਲਿਆ ਤੁਹਾਡੀ ਪੱਟੀ ਨੇ ਇਸੇ ਛੱਤ ਐਡੀ ਕੁ ਸਾਰੀ ਉਹ ਮੰਨਦਾ ਹੀ ਨਹੀਂ ਕਿ ਗੇਟ ਦੇ ਵਿੱਚ ਰਾਤ ਨੂੰ 7:45 ਬੈਠਣਾ ਨਾਲ ਉਹਨੇ 3 ਰਾਤਾਂ ਲਗਾਤਾਰ ਬੈਠੀ ਜੀ ਮੈਂ ਕੀਤੀ ਉਸਤਾਦੀ ਸ਼ਗਿਰਦੀ ਪਹਿਲੇ ਮੈਂ ਬਗੈਰ ਉਸਤਾਦ ਦੇ ਸਾਂ ਜਿਸ ਵੇਲੇ ਮੈਂ ਲਾਹੌਰ ਗਿਆ ਅਤੇ ਲੋਕਾਂ ਨੇ ਕਬੂਤਰ ਰੱਖੇ ਅਤੇ ਉਹਨਾਂ ਨੇ ਗੱਲਾਂ ਕਰਨੀਆਂ ਸ਼ੁਰੂ ਕੀਤੀਆਂ ਕਿ ਇਹਨੇ ਆ ਗਏ ਇੱਥੇ ਸਾਡੇ ਇਲਾਕੇ 'ਚ ਇਹਨੂੰ ਪਤਾ ਏਅਰਪੋਰਟ ਵਾਲੇ ਨੂੰ ਹੈ ਜੀ ਇਸ ਉਸ ਵੇਲੇ ਮੈਂ ਸਾਰਜਨ ਸਾਹਿਬ ਪਾਕਿਸਤਾਨ ਏਅਰਪੋਰਟ ਅਤੇ ਇਹਨੂੰ ਸਾਰਜਨ ਨੂੰ ਕੀ ਪਤਾ ਕਬੂਤਰ ਬਾਈ ਦਾ ਆ ਗਿਆ ਅਤੇ ਜਨਾਬ ਇਹ ਉਡਾ ਕੇ ਵਿਖਾਏ ਅਤੇ ਦੱਸੇ ਉਹਦੇ ਨਾਲ ਮੈਂ ਬਾਜ਼ੀਆਂ ਵਾਲੇ ਪਾਸੇ ਆਇਆ ਮੈਂ ਸਿੱਧੇ ਉਹ ਬਾਜ਼ੀ ਲਾਓ ਮੈਂ ਉਹਨਾਂ ਆਖਿਆ ਤੂੰ ਸ਼ਗਿਰਦ ਕਿਹਦਾ ਮੈਂ ਕਿਹਾ ਸ਼ਗਿਰਦ ਅਤੇ ਮੈਂ ਕਿਸੇ ਦਿਨ ਉਹਨੇ ਆਖਿਆ ਬੇ ਉਸਤਾਦ ਦੇ ਨਾਲ ਅਸੀਂ ਬਾਜ਼ੀ ਨਹੀਂ ਕਰਦੇ ਲਿਆਦਾ ਮੈਂ ਜਾ ਕੇ ਹਕੀਮ ਸਾਹਿਬ ਦਾ ਸ਼ਗਿਰਦ ਬੈਠਾ ਹਕੀਮ ਸ਼ਹਿਜ਼ਾਦਾ ਆਲਮ ਗੋਲਡ ਮੈਡਲਿਸਟ ਕਣਕ ਮੰਡੀ ਮਜ਼ੰਗ ਲਾਓ ਜਿਨ੍ਹਾਂ ਦੇ ਅੱਧਾ ਲਾਓ ਅੱਧੇ ਤੋਂ ਜ਼ਿਆਦਾ ਜਿਹੜਾ ਲਾਹੌਰ ਹੈ ਉਹਨਾਂ ਦੇ ਸ਼ਗਿਰਦਾਂ ਦਾ ਉਹਨਾਂ ਨੇ ਮੈਨੂੰ ਸ਼ਗਿਰਦੀ 'ਚ ਵੀ ਲਿਆ ਅਤੇ ਮੇਰੇ ਸਿਰ ਦੇ ਉੱਤੇ ਟੋਪੀ
आके मैं कैसी से हो जा खेलो मैं तू को शगेन गया शगेन ना बाजी लाना उसे उस्ताद उस्ताद ना फिर मैं ना एक और रफड़ पा लिया जनाब तू शगेन ते असी उस्ताद है तू नहीं ला सकता अपने उस्ताद का ना लहा मैं कहा तुम उस्ताद का ना लिखो मैं हला बस उदो लाहौर क्या रूल सी कि शगिर्द शगिर्द तो उस्ताद दा कर दे ता कह ही ਹਾਲੀ ਵੀ ਲਾਹੌਰ ਹੈ ਬਈ ਲਾਹੌਰ ਜਾ ਇਹੀ ਉਹਦੇ ਉਸਤਾਦ ਉਸਤਾਦ ਦਾ ਬਾਜੀ ਲੈ ਕੇ ਸ਼ਿਕਾਰ ਨਾਲ ਸ਼ਿਕਾਰ ਹਾਂ ਖਲੀਫਾ ਉਸਤਾਦ ਨਾਲ ਲਾ ਸਕਦਾ ਉਸਤਾਦ ਖਲੀਫਾ ਨਾਲ ਜਿਹੜਾ ਬਾਖ ਤੇ ਆ ਖਲੀਫਾ ਜਾਂ ਖਾਲੀ ਬਾਖ ਤੇ ਖਲੀਫਾ ਲਾ ਸਕਦਾ ਦੂਜਾ ਨਹੀਂ ਕਰ ਦੂਜਾ ਠੀਕ ਹੋ ਗਿਆ ਭਾਈ ਸਾਹਿਬ ਕਿਹੜੇ ਅਰਸੇ 'ਚ ਤੁਸੀਂ ਤੁਹਾਡੀ ਸ਼ਿਕਰੀ ਤਿਆਰ ਕੀਤੀ ਕਿਹੜੇ ਸਾਲ ਦੇ ਗੁਜ਼ਾਰ ਹੋਏ ਇਹ ਮੇਰਾ ਆਪਣਾ ਖਿਆਲ ਇਹ ਹੈ ਮੈਂ ਅੰਦਾਜ਼ਾ ਹੀ ਹੈ ਕਿ 65 ਦੀ ਜੰਗ ਤੋਂ ਪਹਿਲੇ ਮੈਂ ਜਨਾਬ ਉਹਨਾਂ ਦੀ ਸ਼ਿਕਰੀ ਦੇ ਵਿੱਚ ਫਿਰ ਮੇਰੀਆਂ ਬਾਜ਼ੀਆਂ ਲੱਗੀਆਂ ਜਿਹੜੀਆਂ ਮੈਂ ਜਿੱਤੀਆਂ ਉਹ ਬਾਜ਼ੀਆਂ ਲੱਗੀਆਂ ਨਹੀਂ ਤੇ ਪਹਿਲੇ ਮੇਰੀਆਂ ਬਾਜ਼ੀਆਂ ਨਹੀਂ ਸੀ ਲਾਉਂਦੇ ਨਹੀਂ ਸੀ ਨਾ ਮੈਂ ਇਹਨਾਂ ਨੂੰ ਗੱਲ ਕਰਦੇ ਸਰ ਨਾ ਸਿੱਧੇ ਉਹ ਫਿਰ ਬਾਜ਼ੀਆਂ ਲੱਗੀਆਂ ਤੇ ਫਿਰ ਉਸ ਤੋਂ ਬਾਅਦ ਹਾਲੀ ਵੀ ਇਹ ਬਈ ਇਹ ਕਿ ਉਸਤਾਦ ਉਸਤਾਦ ਨਾਲ ਲਾਏ ਸ਼ਿਗਿਰਦ ਸ਼ਿਗਿਰਦ ਨਾਲ ਲਾਏ ਅਤੇ ਉੱਥੇ ਸਿਸਟਰਾ ਕੋਈ ਨਹੀਂ ਸੀ ਜਿਹੜਾ ਇੱਥੇ ਸਾਡੇ ਚੱਲਦਾ ਪੰਜਾਬ ਦੇ ਵਿੱਚ ਉਰਲੇ ਪਾਸੇ ਯਾਨੀ ਸਿਆਲਕੋਟ ਗੁਜਰਾਤ ਇਹ ਨਾਮਜ਼ਦ ਕਰ ਦਿੱਤਾ ਖਲੀਫਾ ਅੱਜ ਸ਼ਿਗਿਰਦ ਕੀਤਾ ਨਾਲ ਹੀ ਨਾਮਜ਼ਦ ਕਰ ਦਿੱਤਾ ਖਲੀਫਾ ਉਹ ਬਾਜ਼ੀਆਂ ਲਾਉਣ ਲੱਗ ਪਿਆ ਉਹਨੂੰ ਕਬੂਤਰ ਫੜਨ ਦਾ ਨਹੀਂ ਪਤਾ ਉਹਨੂੰ ਕਬੂਤਰ ਦੇ ਰੰਗ ਦਾ ਨਹੀਂ ਪਤਾ ਕਰਦੇ ਨਾਲ ਹੀ ਉਹਨੂੰ ਕਹਿੰਦਾ ਇਹ ਖਲੀਫਾ ਜੀ ਮੇਰਾ ਅਤੇ ਖਲੀਫਾ ਜਿਹੜਾ ਉਸਤਾਦ ਨਾਲ ਲਾ ਸਕਦਾ ਬਾਜ਼ੀ ਬਾਸਰ ਖਲੀਫਾ ਬਾਖਤਿਆਰ ਲੇਕਿਨ ਇਹ ਗਲਤ ਤਰੀਕਾ ਇਹ ਗਲਤ ਤਰੀਕਾ ਉਸਤਾਦ ਤੋਂ ਬਾਅਦ ਖਲੀਫਾ ਹੋਣ ਵਾਸਤੇ ਪੀਰੀਅਡ ਹੋਣਾ ਚਾਹੀਦਾ ਦਰਮਿਆਨ ਦੇ ਵਿੱਚ ਉਹ ਸਿੱਖੇ ਤਾਬਿਆਦਾਰੀ ਕਰੇ ਕੁਛ ਸਿੱਖੇ ਉਸਤਾਦ ਦੀ ਖਿਦਮਤ ਕਰੇ ਤਾਂ ਫਿਰ ਹੀ ਮਿਲਣਾ ਮੈਨੂੰ ਅੱਛੀ ਤਰ੍ਹਾਂ ਯਾਦ ਹੈ ਪਹਿਲੀ ਵਾਰੀ ਉਸਤਾਦ ਨੇ ਮੇਰੇ ਘਰ ਆਏ ਅਤੇ ਇੱਕ ਕਬੂਤਰ ਲੈ ਕੇ ਪਿੰਜਰੇ 'ਚ ਪਾਇਆ ਆ ਲੈ ਕੇ ਮੇਰੇ ਘਰ ਆ ਗਏ ਉਹ ਜ਼ਮਾਨਾ ਸੀ ਜਦੋਂ ਮੋਟਰਸਾਈਕਲ ਕੋਈ ਕੋਈ ਨਜ਼ਰ ਆਉਂਦਾ ਸੀ ਸਿਰਫ ਸਾਈਕਲ ਸਨ ਅਤੇ ਪੈਦਲ ਉਹ ਸਾਈਕਲ 'ਤੇ ਬੈਠ ਕੇ ਕਣਨ ਮੰਡੀ ਮਜ਼ਾਰ ਤੋਂ 8 ਮੀਲ ਦੂਰ ਤੋਂ ਸਾਈਕਲ 'ਤੇ ਬਹਿ ਕੇ ਅਤੇ ਸਿੱਧਾ ਮੇਰੇ ਘਰ ਆਏ ਆ ਕੇ ਮੈਨੂੰ ਕਬੂਤਰ ਦਿੱਤਾ ਕਹਿੰਦੇ ਲਓ ਜੀ ਖਾਨ ਸਾਹਿਬ ਮੈਂ ਤੁਹਾਡੇ ਦਿੱਤੇ ਮੈਂ ਕਿਹਾ ਉਸਤਾਦ ਜੀ ਇਹਨੂੰ ਕੀ ਕਰਨਾ ਤੇਰੇ ਮੈਨੂੰ ਵੀ ਪਤਾ ਕੀ ਕਰਨਾ ਕਬੂਤਰ ਮੈਨੂੰ ਚੰਗਾ ਲੱਗਾ ਮੈਂ ਤੇਰੇ 'ਤੇ ਲੈ ਲਿਆ ਮੈਂ ਕਿਹਾ ਮੈਨੂੰ ਦੱਸੋਗੇ ਇਹਨੂੰ ਕਿੱਥੇ ਲਾਉਣਾ ਕਿ ਤੂੰ ਹੀ ਲਾਉਣਾ ਤੂੰ ਹੀ ਦੱਸ ਬੰਦੇ ਪਾ ਛੱਡ ਕੇ ਟੁਰਗੇ ਬਹੁਤ ਦਿਨ ਇੰਤਜ਼ਾਰ ਕਰਦਾ ਰਿਹਾ ਉਸ ਤੋਂ ਬਾਅਦ ਫਿਰ ਆਏ ਅਤੇ ਫਿਰ ਤੇਰਾ ਕਬੂਤਰ ਲੈ ਲਓ ਜੀ ਮੈਂ ਕਿਹਾ ਜਨਾਬ ਇਹਨੂੰ ਕੀ ਕਰਨਾ ਉਹ ਕਬੂਤਰ ਕਿੱਥੇ ਹੀ ਮੈਂ ਕਿਹਾ ਉਹ ਫਿਰਦਾ ਕਰ ਮੈਂ ਕਿਹਾ ਦਾਣਾ ਖਾਉਣਾ ਕੀ ਕਰਨਾ ਉਹਨੂੰ ਮੈਂ ਕਿਹਾ ਦਾਣਾ ਪਾ ਕਰਨਾ ਪਾ ਬੰਦੇ ਨਹੀਂ ਪਤਾ ਮੈਨੂੰ ਕੀ ਕਰਨਾ ਕਿੰਨਾ ਲਾਲਾ ਉਹਨਾਂ ਨੇ ਫਿਰ ਫੜ ਕੇ ਮੈਨੂੰ ਕਬੂਤਰ ਦਾ ਫਰ ਦੱਸਿਆ ਉਹਨਾਂ ਨੇ ਕਬੂਤਰ ਦਾ ਵਜ਼ਨ ਦੱਸਿਆ ਕਬੂਤਰ ਦਾ ਵਜੂਦ ਦੱਸਿਆ ਕਬੂਤਰ ਦਾ ਹੱਡ ਪੈਰ ਦੱਸਿਆ ਕਿ ਇੱਥੋਂ ਵੇਖੀਏ ਮਜ਼ਬੂਤ ਕਬੂਤਰ ਨੂੰ ਲੈ ਇੱਥੋਂ ਵੇਖੀਏ ਅਤੇ ਚੰਗੇ ਕਬੂਤਰ ਦੀ ਕਿਹੜੀ ਨਿਸ਼ਾਨੀ ਅਤੇ ਮਾੜੇ ਕਬੂਤਰ ਦੀ ਜਿਹਦੀ ਮੈਂ ਖਿਦਮਤ ਕਰਦਾ ਰਿਹਾ ਔਰਤਾਂ 6 ਮਹੀਨੇ ਅਤੇ ਫਿਰ ਜਾ ਕੇ ਉਹ ਮੇਰੇ ਦਿਮਾਗ ਦੇ ਵਿੱਚ ਗੱਲਾਂ ਬੈਠੀਆਂ ਕਿ ਹੱਡੀ ਫੜ ਕੇ ਉਹਨਾਂ ਨੇ ਦੱਸਿਆ ਉਹਨੂੰ ਉਹਨੂੰ ਰੇਨਬੋਸ਼ ਦਾ ਨਾਲ ਮੈਨੂੰ ਆਪਣਾ ਰੇਨਬੋਸ਼ ਦਾ ਉੱਥੇ ਵੀ ਰਾਤ ਦਿਨ ਉਹਨਾਂ ਉਹਨੇ ਫੜ ਕੇ ਵਿਖਾਉਣਾ ਮੈਨੂੰ ਕਹਿਣਾ ਉਹ ਲੱਲੂ ਜਿਹਾ ਤੂੰ ਅਤੇ ਖਾਲਦ ਬੱਟ ਤੈਨੂੰ ਪਤਾ ਹੀ ਨਹੀਂ ਲੱਗਦਾ ਵੀ ਇਹਦਾ ਹੱਡੀ ਅਤੇ ਹੱਡੀ ਕੀ ਫਰਕ ਹੈ ਤੈਨੂੰ ਪਤਾ ਜੀ ਮੈਂ ਬੰਦੇ ਨਹੀਂ ਸਮਝ ਇਹ ਪਰ ਵੇਖਿਆ ਮੈਂ ਕਿਹਾ ਬੰਦੇ ਸਮਝ ਆਈ ਕਹਿੰਦੇ ਜੀ ਲੱਲੂ ਜਿਹਾ ਤੂੰ ਕਬੂਤਰ ਵੀ ਇੰਨੇ ਰੱਖੇ ਅਤੇ ਫਿਰ ਅੱਜ ਪਤਾ ਲੱਗਾ ਅੱਜ ਲੋਕਾਂ ਨੂੰ ਮੈਂ ਦੱਸਣਾ ਸਮਝਾਉਣਾ ਵਾ ਕਿ ਇੰਝ ਕਰਕੇ ਈਜ਼ੀ ਤਰੀਕਾ ਸਮਝਾਉਣ ਦਾ ਕਿ ਚੰਗੇ ਕਬੂਤਰ ਦਾ ਪਰ ਮੈਂ ਕਹਿੰਦਾ ਮੈਂ ਕਬੂਤਰ ਨੂੰ ਆਖਣਾ ਫੜ ਕੇ ਹੱਥ ਦੇ ਵਿੱਚ ਮੈਂ ਕਹਿੰਦਾ ਕਬੂਤਰ ਉੱਡੇਗਾ ਫਿਰ ਤਾਂ ਮੈਂ ਉਸਤਾਦ ਹੋਇਆ ਨਾ ਅਤੇ ਜੇ ਮੈਂ ਆਖਦਾ ਲੈ ਜੇ ਚੰਗਾ ਹੈ ਕਿਹੜੇ ਮਾਰ ਕੇ ਪੈ ਜਾਂਦਾ ਮੈਂ ਕਹਿੰਦਾ ਉਸਤਾਦ ਕਬੂਤਰ ਜਿਹੜਾ ਉਹਦੀ ਡੰਡੀ ਉਹਦਾ ਪਰ ਰੇਸ਼ਾ ਉਹਨੂੰ ਦੇਖਣਾ ਉਹਦੀ ਲੈਂਥ ਦੇਖਣੀ ਹੈ ਉਹਦੀ ਬ੍ਰੈਥ ਦੇਖਣੀ ਹੈ ਉਸ ਤੋਂ ਸਾਰਿਆਂ ਨਾਲੋਂ ਚੌੜਾ ਪਰ ਸਾਰਿਆਂ ਨਾਲੋਂ ਵੱਡਾ ਪਰ ਚੌੜਾ ਸਾਰੇ ਕਬੂਤਰ ਨੂੰ ਇੱਕ ਨਜ਼ਰ ਨਾਲ ਵੇਖੀਏ ਅਤੇ ਮੋਤੀਆਂ ਲੈਂਦਾ ਸਾਰਿਆਂ ਨਾਲੋਂ ਚੌੜਾ ਪਰ ਜੀ ਬਿਲਕੁਲ ਠੀਕ ਹੈ ਮੋਤੀਆਂ ਵਾਲੇ ਕਿਹੜੇ ਮੋਤੀਆਂ ਵਾਲੇ ਮੇਰੇ ਕੋਲ ਮਾਸਟਰ ਲਾਲ ਮੋਤੀਆਂ ਵਾਲੇ ਮਾਸਟਰ ਅਬਦੁੱਲਾ ਵਾਲੇ ਮੋਤੀਆਂ ਲਾਲ ਮੋਤੀਆਂ ਵਾਲੇ ਆ ਗਏ ਜੀ ਕਿਆ ਬਾਤ ਹੈ
फिर उस पर ने आसमान दे विच जाने हैं तकरीबन एक घंटा लैना है, अद्धे घंटे तो एक घंटा लैना, फिरता रहता नहीं बने गर्म होकर उन्हें समान चढ़ा, उस बाद उन्हें बंद हो जाना, उदू निकलना जो सारे ने कबूतर बह जाने तो उन्हें बुला रहे यानी बहुत शाह कबूतर ना मैं उन्होंने कहना बहुत सारे सर तुम जो सन कबूतर मास्टर दुल्ला साहब वाले लाल मोती वाले देखे ने क्या जो कबूतर होंगे सन उन्होंने अखा अजकल के कबूतर नजर आदि ने जो उन्होंने गहराइया सन अखा जी ने जो अभी अजकल लोगों को वेहने जी लाल मोती लाल मोती जोड़े ने उजड़े कबूतर ने जड़ा अपना उस्ताद सी गेंदा होटल रफीक खान तो सफदर बाजवा इन्होंने दो ने दोस्त सन तो इन्हों का आपस कलैश हो गया तो इन्हों बाजिया लग गई सत्त कोई बाजी ऐसी नहीं जी मैं बह के वेखी है जी सत्त बजे तो पहले पार हो गए जिन्हें सत्त तो बाद बना उन्हें जुटना इन्हें आदि जेठ ये रहीम बख्श जी अपना यूसफ जी गेंदा होटल वाले रफीक खान जी तो सफदर बाजवा पुजना लिया सफदर बाजवा को कबूतर ने लाल मोती वाले ने यह मास्टर अब्दुल्ला के कबूतर जो ने क्रीम रंग उन्होंने कह लो हरा रंग कह लो सबज कह लो वो सबज गले वाले लाल ने लेकिन सूखी जल्द मार कबूतर बड़े मेरे को त्रै कबूतर ने छे एक कबूतर असल दो कबूतर जो मोतियां ना बड़े ਮੈਂ ਆਪੂ ਵਾੜਿਆ ਸਭ ਦਰ ਬਾਜਵੇ ਆ ਅੱਛਾ ਤੁਹਾਡੇ ਕੋਲ ਮੈਂ ਦੇਖੇ ਨੇ ਚੂਹੇ ਕਬੂਤਰ ਵੀ ਪੇ ਜੀ ਫਿਰ ਯਾ ਚੂਹੇ ਚੂਹੇ ਜਿਹੜੇ ਚੂਹੇ ਛੱਤ ਵਾਲੇ ਚੂਹੇ ਛੱਤ ਵਾਲੇ ਅਸਲ ਚੂਹੇ ਨਹੀਂ ਚੂਹੇ ਛੱਤ ਵਾਲੇ ਚੂਹੇ ਛੱਤ ਵਾਲੇ ਵੇ ਤੇ ਜੌਂਸਰੇ ਵੀ ਤੁਹਾਡੇ ਕੋਲ ਪੇ ਦੇ ਨੇ ਯਾ ਜੌਂਸਰੇ ਛੱਤ ਜੌਂਸਰੇ ਵੀ ਆ ਨੇ ਪੇ ਦੇ ਜੌਂਸਰੇ ਤੁਸਾਂ ਅੱਗੇ ਜੋ ਬਚਾ ਕੇ ਰੱਖੇ ਦੇ ਨੇ ਲੋਕੀ ਤੇ ਲੱਭਦੇ ਹੁੰਦੇ ਨੇ ਮੈਂ ਆਪਣੀ ਜ਼ਿੰਦਗੀ ਆਪਣੇ ਕਬੂਤਰ ਨੂੰ ਸੇਲਰ ਨਾਲ ਲਾ ਕੇ ਰੱਖਿਆ ਮੈਂ ਲਾਹੌਰ ਗਿਆ ਅਤੇ ਕਬੂਤਰ ਲੈ ਗਿਆ ਨਾਲ ਪਿੰਡੀ ਗਿਆ ਕਬੂਤਰ ਲੈ ਗਿਆ ਜੇ ਸਾਊਦੀ ਅਰਬ ਗਿਆ ਹੁਣ ਅਤੇ ਕਬੂਤਰ ਇੱਕ ਦੋਸਤ ਦੀ ਜ਼ਿੰਮੇਦਾਰੀ ਲਾ ਦਿੱਤੀ ਉਹਨੂੰ ਹਰ ਮਹੀਨੇ ਪੈਸੇ ਉੱਥੋਂ ਭੇਜਣੇ ਨੇ ਮੇਰੇ ਕਬੂਤਰ ਨੂੰ ਦਾਣਾ ਪਾਉਣਾ ਅਤੇ ਦੇਣੇ ਨਹੀਂ ਕਿਸੇ ਨੇ ਇਹ ਮੈਂ ਹੁਣ ਕਬੂਤਰ ਇੱਕ ਇੰਸਪੈਕਟਰ ਪੁਲਿਸ ਹੈ ਜਿਹੜਾ ਬਹੁਲ ਨਗਰ ਲੱਗਾ ਹੈ ਸੈਂਕੜੇ ਉਹਦੇ ਸ਼ਿਗਿਰ ਦੇ ਮੇਰੇ ਕੋਲ ਛੱਤ 'ਤੇ ਆਇਆ ਉਹਨੇ ਕਬੂਤਰ ਵੇਖਣ ਨੂੰ ਰੱਖਿਆ ਖਾਨ ਸਾਹਿਬ ਮੈਂ 20-25 ਸਾਲ ਜ਼ਿੰਦਗੀ ਦੇ ਪਿਛਾਂ ਟੁੱਟ ਗਿਆ ਵਾਂ ਮੈਂ ਕਬੂਤਰ ਹੀ ਨਹੀਂ ਕਦੀ ਤੱਕ ਮੈਂ ਕਿਹਾ ਮੇਰੀਆਂ ਤਾਰੀਫਾਂ ਕਰਨਾ ਲੈਣ ਵਾਸਤੇ ਕਿ ਉਹ ਜੀ ਕਬੂਤਰ ਚੰਗੇ ਨੇ ਮੈਂ ਕਿਹਾ ਮੈਂ ਕੋਈ ਪੋਚਾ ਲਾਉਂਦਾ ਕਹਿੰਦਾ ਕੁਰਾਨ ਦੀ ਕਿਸਮ ਮੈਂ ਵਜੇ ਕਬੂਤਰ ਅੱਜ ਤੋਂ 20-25-30 ਸਾਲ ਵੇਖੇ ਨੇ ਤੁਸੀਂ ਬਚਾਏ ਕਿਸੇ ਦਾ ਜਾਂ ਤੁਸੀਂ ਵੇਖੇ ਉਹ ਨੂੰ ਮੈਂ 5 ਬੱਚੇ ਦਿੱਤੇ ਜਿਹੜੇ ਜਾ ਕੇ ਫੋਟਾ ਬਣਾ ਕੇ ਉਹਦਾ ਮੈਨੂੰ ਵੀਡੀਓ ਬਣਾ ਕੇ ਭੇਜੀ ਉਹਦੇ ਵਿੱਚ ਉਹਨੇ ਆਖਿਆ ਜਨਾਬ ਹੈ ਮੈਂ ਹੁਣ ਨਹੀਂ ਮੈਂ ਦੇਣੇ ਮੈਂ ਤਾਂ ਫਿਰ ਆ ਜਾ ਪੇਟੀ ਅੰਬਾਂ ਦੀ ਭੇਜੀ ਉਹ 20 ਪੇਟੀਆਂ ਅੰਬਾਂ ਦੀਆਂ ਉਹਨਾਂ ਨੇ ਭੇਜੀਆਂ ਜਿਸ 'ਚ ਇੱਕ ਮੇਰੀ ਵੀ ਮੁਖਤਲਿਫ ਉਸਤਾਦਾਂ ਵਾਸਤੇ ਇੱਥੇ ਭੇਜੀਆਂ ਬੁੱਕ ਕਰਾ ਕੇ ਉਹ ਚਿੱਟਾ ਚੌਂਕਾ ਬੜਾ ਮਜ਼ੇਦਾਰ ਲੇਕਿਨ ਉਹਨੇ ਤਾਂ ਇਸ਼ਾਰਾ ਹੀ ਕੀਤਾ ਹੋਣਾ ਨਾ ਤੁਸੀਂ ਆ ਵੀ ਹੋਣੇ ਕਿਹੜਾ ਪੈਸੇ ਹੋਣੇ ਉਹਨੇ ਕਿਹਾ ਸੀ ਕਮਾਲ ਕਬੂਤਰ ਨੇ ਪੁਰਾਣੇ ਦੇਖੇ ਨੇ ਤੁਹਾਡੇ ਮਾਸ਼ਾਅੱਲਾ ਪਿੰਦੇ ਹਜੇ ਮੈਂ ਚੰਦ ਹੀ ਦੇਖੇ ਨੇ ਤੇ ਬੜੀ ਨਯਾਬ ਬਿਲਕੁਲ ਦਾਰਾ ਪਾ ਕੇ ਤੇ ਦੂਰ ਬਾਹਰ ਜੀ ਇੱਕਦਮ ਆ ਗਈ ਭਾਈ ਸਾਹਿਬ ਤੁਸੀਂ ਮੈਨੂੰ ਇਹ ਦੱਸੋ ਕਿ ਤੁਹਾਨੂੰ ਕਿਹੜੇ ਪਰਿੰਦਿਆਂ ਦਾ ਜ਼ਿਆਦਾ ਮਜ਼ਾ ਆਉਂਦਾ ਉਡਾਣ ਦੇਖੋ ਜੀ ਮੇਰੀ ਜ਼ਿੰਦਗੀ ਦੇ ਵਿੱਚ ਮੈਂ ਕਬੂਤਰ ਉਡਾਏ ਨੇ ਬਹੁਤ ਅਰਸਾ ਉਡਾਏ ਨੇ ਲਾਹੌਰ 18-20 ਸਾਲ ਮੈਂ ਲਾਹੌਰ ਏਅਰਪੋਰਟ 'ਤੇ ਰਿਹਾ ਜੀ ਜਨਰਲ ਮੁਗਲਪੁਰੇ ਮੈਂ ਰਿਹਾਇਸ਼ ਰੱਖੀ ਸੀ ਉੱਥੇ ਕਬੂਤਰ ਰੱਖੇ ਸੀ ਅਤੇ ਨਾਲ ਮੇਰਾ ਦੋਸਤ ਸੀ ਜੇ ਅਤੇ ਮੇਰੇ ਤਲਕ ਵਾਲੇ ਸੀ ਸ਼ੇਖ ਸਾਦਿਕ ਟੋਕੇ ਵਾਲਾ ਜਿਹੜਾ ਬਹੁਤ ਮਸ਼ਹੂਰ ਹੈ ਉਹ ਅਤੇ ਨਾਲ ਉਹਦੇ 'ਚੋਂ ਦੀ ਨਜ਼ਰ ਬਾਦਸ਼ਾਹ ਹੈ ਉਹਨੂੰ ਪਿਆਰ ਨਾਲ ਕਹਿੰਦੇ ਨੇ ਬਾਦਸ਼ਾਹ ਚੌਧਰੀ ਨਜ਼ਰ ਸਿੱਖਾਰੀਏ ਦੇ ਉੱਤੇ ਸਟੀਲ ਮਿਲ ਦੇ ਵਿੱਚ ਉਹ ਗਰਦਨ ਦਿੰਦੇ ਨੇ ਅਸੀਂ ਰਲ ਕੇ ਸ਼ੌਕ ਕਰਦੇ ਸਾਂ ਇੱਕ ਛੱਤੇ ਅਤੇ ਤੁਸੀਂ ਸੁਣ ਕੇ ਇਹ ਗੱਲ ਹੈਰਾਨ ਹੋ ਜਾਓਗੇ
कि बाजी लाइए सात सात कबूतर सात दिन कबूतर उड़ाने ने बगैर रेस्ट दे लगातार कि मेरे छत ते किन्ने कबूतर ने सात मैं उड़ा देने थे कबूतर को शेख साहब ने कहा वो कबूतर थले तो हो वेख के आ दे जान करे कहना कबूतर वेख के उन्होंने फिर कबूतर क्यों रखने ने असि वो घर वेख के आवे सारे कबूतर उड़ा देने थले कबूतर कोई नहीं है ये वाजिया उठा दे फुटबॉल उसके नाल बैठ के मैं जिंदगी 18 साल मैं हर साल असू तो जेब बाजिया लगा हूँ हो गया बुढ़ा टुट जाऊगा नहीं लिया शह मार के बैठ ਵੇਖੇ ਤੇ ਸਰ ਤੁਸੀਂ ਕੀਮਿਆਗਰੀ ਵੀ ਖੁਦ ਕਰਦੇ ਸੋ ਜੀ ਕੀਮਿਆਗਰੀ ਜਾਂ ਕਿ ਜਿਹੜਾ ਨੁਸਖਾ ਵਗੈਰਾ ਬਣਾਉਣਾ ਆਪ ਹੀ ਬਣਾਉਣਾ ਜਾਂ ਦੋਸਤ ਭਰਾ ਸਾਰੇ ਮਿਲ ਕੇ ਬਣਾਉਂਦੇ ਹੁੰਦੇ ਸੋ ਮੈਂ ਅੱਜ ਤੱਕ ਮੇਰਾ ਬੜਾ ਤਲਬ ਵਾਸਤਾ ਰਹੀ ਬਖਸ਼ ਨਾਲ ਪੀਰ ਕਾਰੀਗਰ ਉਸਤਾਦ ਸ਼ੇਖ ਸਾਦਿਕ ਟੋਪਿਆਂ ਨਾਲ ਚੌਧਰੀ ਨਜ਼ਰ ਬਾਦਸ਼ਾਹ ਮੈਂ ਕਿਸੇ ਕੋਲੋਂ ਕਦੀ ਕੋਈ ਚੀਜ਼ ਨਾ ਪੁੱਛੀਏ ਅਤੇ ਨਾ ਵਿਛੀਏ ਅਤੇ ਨਾ ਮੈਨੂੰ ਕਿਸੇ ਨੇ ਦੱਸਿਆ ਪੁੱਛਣਾ ਤਾਂ ਦੱਸੋ ਨਾ ਮੇਰਾ ਉਸਤਾਦ ਜਿਹੜਾ ਹੈ ਉਹ ਹਕੀਮ ਹੈ ਬੁਨਿਆਦੀ ਤੌਰ 'ਤੇ ਉਹਨੂੰ ਅਰਸਾ 40 ਸਾਲ ਹੋ ਗਏ ਇੱਕ ਮਟਕਾ ਦਿਆ 50 ਸਾਲ ਉਹਨੂੰ ਹਰ ਗੱਲ ਦਾ ਪਤਾ ਉਹਨੇ ਮੈਨੂੰ ਲਿਖ ਕੇ ਦਿੱਤੀ ਇੱਕ ਕਿਤਾਬ ਦਿੱਤੀ ਹੈ ਬਿਮਾਰ ਹੋਇਆ ਤਾਂ ਇਹਨੂੰ ਕੀ ਕਰਨਾ ਬਿਠਾ ਇਸ ਤਰ੍ਹਾਂ ਕਰਦੇ ਤਾਂ ਕੀ ਕਰਨਾ ਛੇ ਮਾਰੀ ਅਤੇ ਕੀ ਕਰਨਾ ਇਹਨੂੰ ਉਡਾਉਣਾ ਅਤੇ ਕੀ ਕਰਨਾ ਇਹਨੂੰ ਚੁੱਕਣਾ ਅਤੇ ਕੀ ਕਰਨਾ ਇਹਨੂੰ ਮੱਠਿਆਂ ਕਰਨਾ ਅਤੇ ਕੀ ਕਰਨਾ ਸਾਰੇ ਦੇਸੀ ਨੁਸਖੇ ਨੇ ਜਿਹਨਾਂ ਨੂੰ ਅੱਜ ਕੋਈ ਨਹੀਂ ਮੰਨਦਾ ਜੀ ਜੀ ਬਿਲਕੁਲ ਨਹੀਂ ਔਰ ਨਾ ਉਹ ਕੰਮ ਦਿੰਦੇ ਨੇ ਜਿਹੜਾ ਕੰਮ ਦੇਣ ਮੇਰਾ ਜ਼ਮਾਨਾ ਲੰਘ ਗਿਆ ਮੇਰੇ ਕੰਮ ਆਉਂਦੇ ਸਨ ਮੈਨੂੰ ਕੰਮ ਦਿੰਦੇ ਸਨ ਮੈਂ ਉਹਨਾਂ ਨਾਲ ਹੀ ਉਡਾਉਂਦਾ ਸੀ ਹੁਣ ਪਾਣੀ ਬਣਾਉਂਦਾ ਮੈਂ ਉੱਡਣ ਤੋਂ ਅੱਧਾ ਘੰਟਾ ਪਹਿਲੇ ਤੁਸੀਂ ਪਾਣੀ ਮੈਂ ਦੱਸ ਦਿੰਦਾ ਤੁਹਾਨੂੰ ਪਾਣੀ ਤੁਸੀਂ ਉਹਨੂੰ 3 cc ਦੇ ਛੱਡੋ ਅੱਧੇ ਘੰਟੇ ਬਾਅਦ ਛੱਡ ਕੇ ਜੋ ਉਡਾ ਦਿਓ ਉਹਨੂੰ ਸਾਰਿਆਂ ਤੋਂ ਪਹਿਲੇ ਸਮਾਨ 'ਚ ਵੱਟ ਜਾਏ ਸਾਰਿਆਂ ਨੂੰ ਛੱਡ ਕੇ ਸਮਾਨ 'ਚ ਵੱਟ ਜਾਏ ਛੁਰੀ ਬਣ ਜਾਏ ਇੱਕ ਘੰਟੇ ਦੇ ਬਾਅਦ ਉਹ ਖਤਮ ਹੋ ਜਾਏ ਬਹੁਤ ਅਸਰ ਨਾਰਮਲ ਹੋ ਜਾਏ ਉਹ ਸਮਾਨ 'ਚ ਹੀ ਰਹੇ ਉੱਡ ਕੇ ਬਰਬਾਦ ਕਰਦੇ ਉਹਨੂੰ ਚੁੱਕਣੇ ਵਾਸਤੇ ਪਾਣੀ ਬਣਾਇਆ ਫੜ ਕੇ ਬਣਾ ਕੇ ਮੂੰਹ ਦੇ ਵਿੱਚ ਖੋਲ੍ਹ ਕੇ ਮੂੰਹ 'ਚ ਉਹਨਾਂ ਕੋਲ ਘੰਟਾ ਠਹਿਰ ਚੁੱਕਿਆ ਜਾਨਵਰ ਜਾ ਖੁਰਾਕ ਨਹੀਂ ਖਰੀਦਦਾ ਪਾਣੀ ਬਣਾ ਕੇ ਰੱਖਿਆ ਅਤੇ ਅਸੀਂ ਇੱਕ ਦਿਨ ਦੇ ਵਿੱਚ ਮੈਂ ਆਪਣੇ ਉਸਤਾਦ ਨੂੰ ਅਤੇ ਸ਼ੇਖ ਸਾਹਿਬ ਨੂੰ ਵੇਖਿਆ ਇੱਕ ਦਿਨ ਦੇ ਵਿੱਚ 40-45-50 ਬਦਾਮ ਜਿਹੜੇ ਨੇ ਕਬੂਤਰ ਨੂੰ ਖੁਆਉਣੇ ਵੀ ਨਹੀਂ ਸਵੇਰੇ ਹੁੰਦਾ 40-50 ਬਦਾਮ ਮੈਂ ਹਰਾਨ ਹੋ ਜਾਂਦਾ ਬਹੁਤ ਗੱਲ ਹੈ 40-50 ਬਦਾਮ ਇੱਕ ਪ੍ਰਿਜਨ ਹੋ ਜਾਂਦਾ ਐਨੀ ਉਹਨੇ ਜਨਾਬ ਗੋਲੀ ਬਣਾਉਣੀ ਹੈ ਤਿੰਨਾਂ ਬਦਾਮਾਂ ਦੀ ਜੀ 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 ਚੱਕ ਕੇ ਦੇਸੀ ਸਾਰੇ ਦੂਸਰਾ ਬਦਾਮ ਨਹੀਂ ਦੇਸੀ ਗੁਰਬੰਦੀ ਗੁਰਬੰਦੀ ਲਿਆ ਕੇ ਉਹਨੂੰ ਬਣਾ ਕੇ 2 ਗੋਲੀਆਂ ਦਿੱਤੀਆਂ ਨੇ ਛੱਡ ਦਿੱਤਾ ਫਿਰ 2 ਗੋਲੀਆਂ ਦਿੱਤੀਆਂ ਨੇ ਨਾਲ ਪਾਣੀ ਲਾਈ ਜਾਂਦੇ ਨਾਲ ਗੁੱਠਾਂ ਦੇ ਚੀਲਾ ਫੜੇ ਆ ਬੋਲ ਬੋਲ ਕੇ ਵੇਖਣਾ ਕਿ ਕਿਸਦਾ ਕਰਦਾ ਕੰਮ ਪਿਆ ਬੋਲੀ ਪਾਈ ਹੈ ਠੰਡੀ ਯਕਦਮ ਨਹੀਂ ਦੇਣੀ ਇੱਕ ਇੱਕ ਕਰਕੇ ਅਤੇ ਥੋੜ੍ਹੀ ਥੋੜ੍ਹੀ ਦੇਰ ਬਾਅਦ ਕਰਕੇ ਉਹਨੇ ਜਿਸਲੇ ਬਹਿ ਗਿਆ ਕਬੂਤਰ ਸਵੇਰੇ ਉਡਾਨ 'ਤੇ ਕੋਈ 30-35-40 ਬਦਾਮ ਨੂੰ ਖਵਾ ਦਿੱਤਾ ਚਲੋ ਜੀ ਦੇਖੋ ਤਜਰਬਾ ਉਮਰ ਦੇ ਨਾਲ ਨਾਲ ਆਉਂਦਾ ਉਹਨੂੰ ਤਜਰਬੇ ਦੀ ਗੱਲ ਦੱਸੀ ਹੈ ਕਿ ਯਕਦਮ ਗੋਲੀਆਂ ਨਹੀਂ ਖਵਾਈਆਂ ਇੱਕ ਇੱਕ ਕਰਕੇ ਵੱਖਰੇ ਵੱਖਰੇ ਨਾਲ ਖਵਾਉਂਦੇ ਰਹੇ ਨੇ ਨਾਲ ਚੈੱਕ ਕਰਦੇ ਰਹੇ ਨੇ ਬਿੱਠਾ ਵੀ ਨਾਲ ਚੈੱਕ ਕਰਦੇ ਰਹੇ ਨੇ ਉਹਦਾ ਹਾਜ਼ਮਾ ਪਾਣੀ ਵੀ ਪਿਲਾਉਂਦੇ ਰਹੇ ਨੇ ਅਤੇ 50-50-40-40-50-50 ਬਦਾਮ ਇੱਕ ਪਰਿੰਦੇ ਨੂੰ ਦਿੰਦੇ ਸਨ ਅਤੇ ਅਗਲੇ ਦਿਨ ਉਡਾਉਂਦੇ ਵੀ ਸਨ ਅਤੇ ਹਜ਼ਮ ਵੀ ਕਰਾਉਂਦੇ ਸਨ ਇਹੋ ਜਿਹੀਆਂ ਗੱਲਾਂ ਸੀਨੀਅਰ ਉਸਤਾਦਾਂ ਕੋਲ ਬਹੀਏ ਅਤੇ ਜ਼ਰੂਰ ਸਿੱਖਣ ਨੂੰ ਮਿਲਦੀਆਂ ਜੀ ਠੰਡਾ ਪਾਣੀ ਹੈ ਅਤੇ ਕਬੂਤਰ ਉੱਡ ਕੇ ਉਹਦਾ ਕੰਮ ਬਰਫ ਚੋਂ ਉਡਾ ਦੇਣਾ ਉਸ ਕਬੂਤਰ ਨੂੰ ਐਨੀ ਜਿਹੜਾ ਉੱਡ ਕੇ ਨਹੀਂ ਆਇਆ ਅੱਧੇ ਘੰਟੇ ਦੇ ਵਿੱਚ ਉਹਨਾਂ ਕਬੂਤਰ ਨੂੰ ਫਿਰ ਉਂਗਲਾਂ 'ਤੇ ਨੱਚੇਗਾ ਕਬੂਤਰ ਇਹ ਉਸਤਾਦ ਦਾ ਸਾਦਕ ਟੋਕਿਆ ਰਹਿੰਦਾ ਕੰਮ ਸਾਦਾ ਜਿਹਾ ਨੁਸਖਾ ਸਿੱਧਾ ਜਿਹਾ ਨੁਸਖਾ ਤਬਾਸ਼ੀਰ ਉਹਨੂੰ ਪੜ੍ਹੀਏ ਕੌਲ ਡੋਡਾ ਅਤੇ ਚਾਂਦੀ ਦੇ ਵਰਤ ਇਹ ਅਸੀਂ ਇਹਨੂੰ ਕਹਿੰਦੇ ਸਰ ਚੁੰਗਲੀ ਬਣਾਈ ਇਹ ਬਣਾ ਕੇ ਅਤੇ ਬਦਾਮਾਂ ਦੇ ਵਿੱਚ ਰਲਾ ਕੇ ਅਤੇ ਜਨਾਬ ਖੁਰਾਕ ਉਹਨੂੰ ਦੇਣੀ ਹੈ
ਅਤੇ ਪਾਣੀ ਜਿਹੜਾ ਉਹਨੂੰ ਆਪਣਾ ਦਰਖਤ ਜਿਹੜਾ ਕਿ ਸੰਦਲ ਬੂਰਾ, ਸੰਦਲ ਦਾ ਬੂਰਾ ਹੁੰਦਾ ਜਿਹੜਾ ਪੰਸਾਰ ਤੋਂ ਪੰਸਾਰ ਫੜ ਕੇ ਆਉਂਦਾ ਅਤੇ ਸਫੈਦ ਜਿਹੜਾ ਇਹ ਤਿੰਨਾਂ ਉਂਗਲਾਂ 'ਚ ਫੜ ਕੇ ਇਹਦੇ ਭੇਸ ਉੜਦਾ ਸੀ ਦੋ ਹੀ ਸਿਰਫ ਉਹ ਜਿਹੜਾ ਉਹ ਇਹ ਸਿਰਫ ਪਾਣੀ ਪਿਆਉਣਾ ਜਿਹੜਾ ਥੱਲੇ ਕਰਨਾ ਅਸੀਂ ਜਾ ਕੇ ਬਰਫ਼ 'ਚ ਲੱਗ ਜਾਏ ਸੰਦਲ ਪੂਰਾ ਅਤੇ ਸਫੈਦ ਜੀਰਾ ਉਹਨੂੰ ਰਾਤੀ ਪੇਸ਼ ਚੜੋ ਸਵੇਰੇ ਹੱਥ ਮਾਰ ਕੇ ਜਾਂ ਜਿਸ ਤਰ੍ਹਾਂ ਉਹ ਲੱਸੀ ਬਣਾਉਂਦੇ ਹੋ ਮੁਰਦਾਣੀ ਮਾਰ ਕੇ ਉਹਨੂੰ ਪੁਣ ਕੇ ਜਨਾਬ ਅਤੇ ਉਹਨੂੰ ਹਲਕਾ ਕਰਕੇ ਹੋਰ ਸਾਦਾ ਪਾਣੀ ਪਾ ਕੇ ਬਹੁਤਾ ਕਾੜਾ ਵੀ ਪੈਣਾ ਸਾਦਾ ਦਾ ਕਰਕੇ ਚੱਕ ਕੇ ਜ਼ਬਾਨ 'ਤੇ ਇੱਕ ਚੂੜੀ 'ਤੇ ਨਹੀਂ ਮਾਰਦਾ ਉਹਨੂੰ ਪਿਆ ਦਿਓ ਤੁਸੀਂ ਕਬੂਤਰ ਇਹੋ ਜਿਹੀ ਜਗ੍ਹਾ 'ਤੇ ਕੈਂਡੇ ਦੇ ਵਿੱਚ ਮੈਂ ਉਹ ਡਕੀਨੇ ਆ ਤੁਹਾਨੂੰ ਤਾਂ ਤੁਹਾਨੂੰ ਦੇਖੋ ਕਿੱਡਾ ਅੱਛਾ ਨੁਸਖਾ ਦੱਸਿਆ ਜਿੰਨੇ ਵੀ ਸਾਡੇ ਨਵੇਂ ਦੋਸਤ ਨੇ ਜ਼ਰੂਰ ਜਮਾਓ ਕਿਉਂਕਿ ਆਹ ਪੁਰਾਣੀਆਂ ਚੀਜ਼ਾਂ ਨੇ ਇਹਨਾਂ ਦਾ ਨੁਕਸਾਨ ਕੋਈ ਨਹੀਂ ਫਾਇਦਾ ਜ਼ਰੂਰ ਤੁਹਾਨੂੰ ਇਨਸ਼ਾਅੱਲਾ ਮਿਲੇਗਾ ਜੀ ਭਾਜੀ ਅਤੇ ਤੁਹਾਨੂੰ ਕਿਹੜੀ ਨਸਲ ਜ਼ਿਆਦਾ ਪਸੰਦ ਉਡਾਨ ਦੇ ਵਿੱਚ ਉਹ ਜਿੱਥੇ ਤੁਹਾਨੂੰ ਉਡਾਨ ਦਾ ਤਲਕ ਹੈ ਹਰ ਕਿਸਮ ਦਾ ਹਰ ਰੰਗ ਦਾ ਕਬੂਤਰ ਉੱਡਦਾ ਇਰਰਿਸਪੈਕਟ ਕਿ ਇਹ ਕਬੂਤਰ ਨਹੀਂ ਉੱਡਦਾ ਇਹ ਕਬੂਤਰ ਉੱਡਦਾ ਉੱਡਦੇ ਨੇ ਸਾਰੇ ਹੀ ਉੱਡਦੇ ਨੇ ਜਿਸ ਤਰ੍ਹਾਂ ਇਨਸਾਨਾਂ 'ਚ ਵੀ ਅੱਛੇ ਬੁਰੇ ਹੁੰਦੇ ਨੇ ਕਬੂਤਰਾਂ 'ਚ ਵੀ ਅੱਛੇ ਸਾਰੇ ਕਬੂਤਰ ਹਰ ਰੰਗ 'ਚ ਹਰ ਨਸਲ ਦੇ ਵਿੱਚ ਕਬੂਤਰ ਉੱਡਦਾ ਅਖੀਰ ਵੀ ਕਰਦੇ ਨੇ ਮੁਖਤਲਿਫ ਨਸਲਾਂ ਦੇ ਵਿੱਚ ਲੇਕਿਨ ਅਸਲ ਕਬੂਤਰ ਜਿਹੜਾ ਖੂਨ ਦੇ ਨਾਲ ਇਹਦੀ ਬਰੀਡਿੰਗ ਆਉਂਦੇ ਹਾਂ ਅਸੀਂ ਪਿਓਰ ਇੱਕ ਬਰੀਡ ਹੈ ਜਿਸ ਨਾਲ ਮੈਂ ਮੋਤੀਆਂ ਵਾਲਾ ਕਹਿੰਦਾ ਇੱਕ ਬਰੀਡ ਹੈ ਪਿਓਰ ਉਸ ਕਬੂਤਰ 'ਤੇ ਇੱਕ ਮੇਲਦਾਰ ਕਬੂਤਰ 'ਚ ਜਿਹੜਾ ਅਸੀਂ ਬਣਾਇਆ ਹੈ ਕਬੂਤਰ ਉਹਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਜਿਸ ਵੇਲੇ ਤੁਸੀਂ ਮੇਲ ਪਾਓਗੇ ਉਸ ਵੇਲੇ ਕਬੂਤਰ ਸਖਤ ਹੋਵੇਗਾ ਜਿਸ ਵੇਲੇ ਮੇਲ ਨਹੀਂ ਪਾਉਣ ਲਿਆ ਕਬੂਤਰ ਨਰਮ ਦਾ ਨਰਮ ਹੋਵੇਗਾ ਉਹ ਪਰਵਾਦ ਕਰੇਗਾ ਇੰਨੀ ਪਰਵਾਦ ਕਰੇਗਾ ਕਿਸੇ ਪਰਵਾਦ ਕਰਕੇ ਰਹਿ ਜਾਏਗਾ ਉਹ ਇੰਨਾ ਉੱਡ ਜਾਏਗਾ ਤੁਹਾਡੀ ਅਕਲ ਫਿਕਰ ਤੋਂ ਬਾਅਦ ਹੀ ਉੱਡ ਜਾਏਗਾ ਇੰਨਾ ਜ਼ੋਰ ਅਤੇ ਇੰਨਾ ਢਿੱਲ ਉਹਦੇ ਵਜੂਦ ਦੇ ਵਿੱਚ ਨਹੀਂ ਕਿ ਉਹ ਇੰਨੀ ਸਖਤੀ ਬਰਦਾਸ਼ਤ ਕਰੇ ਕਿ ਜੇਠ ਲੱਗਾ ਹੈ ਕੋਈ ਸ਼ਾਮੀ ਪਿਆ ਪੈਂਦਾ ਉਹ ਮੇਲਦਾਰ ਕਬੂਤਰ ਜਾਂ ਬਾਦਸ਼ਾਹ ਜਿਹਨੂੰ ਮੈਂ ਆਉਂਦਾ ਵਾਂ ਮੋਤੀਆਂ ਦਾ ਜਿਹੜਾ ਉਹਦਾ ਕੰਮ ਹੈ ਉਹਨੂੰ ਬਰਦਾਸ਼ਤ ਕਰਨਾ ਬਾਕੀ ਕਿਸੇ ਕਬੂਤਰ ਦੀ ਜਾਨ ਨੇ ਉਹਨੂੰ ਉਸ ਗਰਮੀ ਨੂੰ ਬਰਦਾਸ਼ਤ ਕਰੇ ਇਹ ਮੇਲਦਾਰ ਕਬੂਤਰ ਜਿਹੜੇ ਨੇ ਇਹ ਜ਼ਿਆਦਾ ਅੱਜ ਮਾਸਟਰ ਅਬਦੁੱਲਾ ਸਾਹਿਬ ਮਾਸਟਰ ਅਬਦੁੱਲਾ ਨੇ ਤਾਂ ਉੱਡਦੇ ਹੀ ਉੱਡਦੇ ਕੋਈ ਵੀ ਮੋਤੀਆਂ ਕਬੂਤਰ ਜਿਹੜੇ ਮੋਤੀਆਂ ਦਾ ਕਬੂਤਰ ਹੈ ਬਾਦਸ਼ਾਹ ਮੋਤੀਆਂ ਵਾਲੇ ਨੇ ਚਾਰ ਪੰਜ ਲਾਲ ਟੋਪੀ ਵਾਲੇ ਨੇ ਲਾਲ ਗਲੇ ਵਾਲੇ ਕਰੀਮ ਗਲੇ ਵਾਲੇ ਕਰੀਮ ਟੋਪੀ ਵਾਲੇ ਗਲ ਦੇ ਵਿੱਚ ਹਾਰ ਪਿਆ ਹੁੰਦਾ ਦਿਓਬੰਦ ਮੋਤੀਆਂ ਵਾਲੇ ਇਹ ਸਾਰੇ ਪੰਜ ਕਬੂਤਰ ਨੇ ਸਬਜ਼ ਗਲੇ ਵਾਲੇ ਮੋਤੀਆਂ ਇਹ ਸਾਰੇ ਮੋਤੀਆਂ ਵਾਲੇ ਨੇ ਇਹਨਾਂ ਦੀ ਅੱਖ ਜਿਹੜੀ ਹੈ ਇਹਨਾਂ ਨੂੰ ਵੇਖਣ ਵਾਲਾ ਕੰਮ ਹੈ ਜਿਹੜਾ ਕਬੂਤਰ ਸਾਦਾ ਅੱਖ ਦੇ ਵਿੱਚ ਹੋਵੇਗਾ ਵਿੱਚ ਜ਼ਰੇ ਹੋਣਗੇ ਛੋਟੇ ਛੋਟੇ ਜ਼ਰੇ ਸਾਡੇ ਦੋਸਤ ਸਿੱਖਣ ਦੀ ਬਜਾਏ ਸੁਣਨ ਤੇ ਜ਼ਿਆਦਾ ਯਕੀਨ ਕਰਦੇ ਨੇ ਸਮਝਣ ਦੀ ਬਜਾਏ ਜਿਹੜਾ ਬਹਿਸ ਤੇ ਜ਼ਿਆਦਾ ਤਕੀਆ ਕਰਦੇ ਨੇ ਜੈਸਾ ਹੁਣ ਤੁਸੀਂ ਦੱਸਿਆ ਤੁਹਾਨੂੰ ਮੈਂ ਕਿਹਾ ਪਥਰੀਲੀ ਅੱਖ ਤੋਂ ਫੌਰਨ ਗਿਆ ਕਿ ਜੀ ਉਹ ਸ਼ਬਦ ਹੋਰ ਜਿਹੜੇ ਤੁਹਾਡੇ ਮੋਤੀਆਂ ਦੇ ਕਬੂਤਰ ਪਥਰੀਲੀ ਅੱਖ ਦੇ ਹੁੰਦੇ ਨੇ ਕੋਈ ਅੱਜ ਕੱਲ੍ਹ ਦੇ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਜੇ ਚੀਜ਼ ਦੱਸੀਏ ਤਾਂ ਮੰਨਣਗੇ ਨਹੀਂ ਇਹਨਾਂ ਚੀਜ਼ ਇਹ ਨਹੀਂ ਮੋਤੀਆਂ ਆਖਣਗੇ ਨਹੀਂ ਮੋਤੀਆਂ ਇਸ ਵੇਲੇ ਉਹਨਾਂ ਜ਼ਿੰਦਗੀ 'ਚ ਟੱਕਿਆ ਨਹੀਂ ਹੁਣ ਹੈ ਕਾਲੀ ਅੱਖ ਜਿਹੜੀ ਹੈ ਅੱਗੇ ਆਉਂਦੇ ਹੋ ਸਾਨੂੰ ਕਾਲੀ ਅੱਖ ਦੇ ਵਿੱਚ ਕਬੂਤਰ ਕਾਲੀ ਅੱਖ ਕੀ ਤੇ ਇੱਕ ਗਾੜੀ ਕਾਲੀ ਅੱਖ ਮੈਲੀ ਗਾੜੀ ਤੇ ਬੰਦ ਉਹਨੂੰ ਕਹਿੰਦੇ ਹੁੰਦੇ ਸਾਂ ਇਹ ਇੱਕ ਮਕੋਇਆ ਹੁੰਦਾ ਮਕੋਇਆ ਮਕੋਏ ਕਬੂਤਰ ਉਹਨਾਂ ਨੂੰ ਆਖਦੇ ਸਨ ਉਹ ਇਹ ਕਾਲੀ ਅੱਖ ਇੱਕ ਗਾੜੀ ਹੈ ਅਤੇ ਇੱਕ ਫਿੱਕੀ ਹੈ ਬਿਲਕੁਲ ਦੋ ਰੱਖਾਂ ਦੇ ਵਿੱਚ ਉਹਨਾਂ ਨੂੰ ਅਸੀਂ ਮਕੋਏ ਕਹਿੰਦੇ ਅੱਜ ਉਹਨਾਂ ਨੂੰ ਮਕੋਏ ਕਹਿਣਾ ਛੱਡ ਦਿੱਤਾ ਉਹਨਾਂ ਨੇ ਗਹਿਰੀਆਂ ਖਾ ਲਏ ਕਾਲੀਆਂ ਖਾ ਲਏ ਕਾਲਾ ਇਹ ਉਹ ਹੀ ਕਬੂਤਰ ਹੈ ਜਿਹਨੂੰ ਵਿਗਾੜ ਕੇ ਉਹਨਾਂ ਨੇ ਇਸ ਸ਼ਕਲ ਦੇ ਵਿੱਚ ਲਿਆਂਦਾ ਪਹਿਲੇ ਜਿਹੜਾ ਸੀ ਮੈਂ ਦੇਖਿਆ ਸਾਡੇ ਕੋਲ ਹਕੀਮ ਸਾਹਿਬ ਸਨ ਮੀਨ ਹਕੀਮ ਜੀ ਸਰ
यानी सारी जिंदगी उन्हें कबूतर वाली की थी है, तो 100 साल की उम्र के बीच फौत होया। हकीम साहब साहब तो कमाल दर्जे के शौकीन साहब, मेरे सारे इलाके के बीच एक सियालकोट अपना वजीराबाद से जिते उन्होंने दोस्त से हकीम नसर, उन्होंने कबूतर ने नसर दिखा। मैं कहना इस इलाके में देखे चार चार तीन तीन पाँच पाँच दिहाड़े हकीम साहब का धक्के खाता है, चुमारे तो होंगे नहीं सर, कोठे होंगे सर, असी जाकर मारना हाथ से मुंडा साढ़े हाथ के बिच कबूतर हो पे जाए तो लूडा लगा फिरता एक पावन पर खिंचे गए एक पता इंज इंज करता भी पै लगा फिरता नहीं फड़ी जाता पे हकीम साहब के कारतूस के उत्ते। उन्होंने को कायनात कबूतर सर जिन्हें की अद्धी अख काली थले सियाह काली अद्धी अख जी सफेद चिट्टे काली सियाह लोग काले सियाह पड़े कोई दाग नहीं, वो कायनात कबूतर सर एक कमाल दर्जे के कबूतर मेरे को रहे ने, फिर मेरे को मर गए ने जाया हो गए ने, कोई बंदे कौन वाले ने मेरे को ना होती कोई नहीं जिन्हें छत चढ़ जाए थी पैदा ने आते ने सारे खोटा लैसे चुप। सर जो माशाल्लाह कबूतर ने हर एक दिल कर देना है भी लै जाइए है भी लै जाइए भी लै जाइए, साढ़े कबूतर पर उन्होंने लालच क्यों नहीं मुकता? साढ़े कबूतर पर उन्होंने लालच नहीं, ये गल इस तरह ही कर लो, जो मैं एयर फोर्स के नौकर होया था तो मेरी तनखा सी 40 से 44 रुपये महीना, तो 3 रुपये जोड़े ने ना वो मैं कटा दिता था दाढ़ी मुछते तो शेव करवाते तो कपड़े धोते तो बूट पॉलिश कराते तो शेव करवाते, ये सारे ने 3 रुपये मेरे कट लें सन 41 रुपये मन देते सर, तो मैं यार ला कि दिन मेरी 50 रुपये तनखा होगी कि दिन मेरी 100 होगी, जिन्हें नौकरी ट्रेनिंग खत्म हुई तो 82 रुपये मेरी तनखा हो तो मैं छाला हुआ, अब मैं सऊदी अरब था हूँ तो मैं 14,500 सऊदी रियाल लेंदा था 1,27,000 महीने का, तो आखिर यार कि दिन मेरा 2 लाख हो जाएगा, पसंद आ जाए। हाल आपू मैं दसिया कि मैं 57 कबूतर दिन थोड़ी जान तो बाद कि भाई इन्हें मैं एक नसल के 40 ने मैं करना एक नसल के 2 जोड़े 3 जोड़े बस पठापटी को रोकन को मर गया ना मंगना पा लेकिन मैं सतोजा उन्होंने वो आया तो उन्हें मैं कह रहा है जो चाहिए उन्होंने मैं रंग लाया जो मैं पसंद मैं आपको भी सारे ये नहीं मुक सकता। भाई साहब जे अल्लाह तो लंबी उम्र दे सेहत ना अल्लाह तो जिंदगी दे जी शौक करते रहो साढ़े ना अच्छिया गल् करते रहो सू अपने तजर्बे फैलदाब करते रहो दोस्तों से कोई टिप दौ जो साढ़े नवे शौकीन ने उन्होंने कुछ समझाओ कोई कबूतर फरी बारे कोई टिप दे दौ ताकि उन्होंने कोई रहनमई हो जाए। ये इस वेले आलम है जिन्हें भी यह काम करना उन्होंने झला समझना बेवकूफ आदमी समझना तो सारे बड़े सियाने हूँ किसी ने गल करो तो वो कहें तू कि लगा करना तेरे नाल दे उस्ताद मेरे बहुत जिद लग गए मैं उन्होंने आना है कबूतर भी है ये बाजिया मारता उठता बाजिया मारता बाजिया मारता मार मार बाजिया पागल हो जाता फिर सीधा होता है समान से जाता उठता है अगर ये बाजिया ना मारे इनू या तुन दे या इनू और को रुक से तो ये जिन्ना उड़ के आया ये दूना उड़ रहे जो टेले उन्हें इतने बाजिया मार मार के अपने आप में मैं यार कोई एक गल दसो ये बाजिया ना मारे लेकिन मननी नहीं मेरी मैं जो मर्जी आखा मननी नहीं बनाओ कुछ गल इमानदारी दी है जो कुछ कबूतरबाजी साढ़े जमाने के बच्चे अज जी कबूतरबाजी है 100% बदल गई दुआव तेज ये खुराक नहीं दवाइया कबूतर उड़ा लेंगे मैं
ਹਮਾਯੋ ਵੱਟ ਕੋਲ ਗਿਆ ਉਹਦੀ ਬਾਜ਼ੀ ਲੱਗੀ ਸੀ ਗੁਜਰਾਂ ਵਾਲੇ ਵਾਲਾ ਸਿਆਲਕੋਟ ਮੈਂ ਉੱਥੇ ਗਿਆ ਅਤੇ ਮੇਰੇ ਚਾਰ ਕਬੂਤਰ ਅਸਮਾਨ ਦੇ ਵਿੱਚ ਸਨ ਢਾਈ ਪੌਣੇ ਤਿੰਨ ਅਤੇ ਮੈਂ ਆਖਿਆ ਯਾਰ ਬੜੇ ਚੰਗੇ ਬੈਠੇ ਨੇ ਢਾਈ ਤਿੰਨ ਸਾਡੀ ਚਾਰ ਹੈ ਉੱਤੇ ਅਸੀਂ ਤਿਆਰੀ ਪਕੜਨਾ ਫਿਰ ਦਿੱਤੀ ਉੱਥੇ ਗਿਆ ਮੈਂ ਅਤੇ ਹਮਾਯੂ ਵੀ ਬੈਠਾ ਸੀ ਦੂਰ ਵੀ ਲੈ ਕੇ ਸਾਰੇ ਉਹਦੇ ਸ਼ਿਕੇ ਦੰਗੇ ਪਿੱਛੇ ਉਹਦੇ ਘਰਦੇ ਮੈਂ ਕਿਹਾ ਸੁਣਾਓ ਜੀ ਮੈਂ ਕਿੰਨੇ ਕੁ ਨੇ ਉੱਤੇ ਕਿੰਨੇ ਕੁ ਬੈਠੇ ਕਿੰਨੇ ਕੁ ਉੱਤੇ ਨੇ ਕਹਿੰਦੇ ਦਸ ਕੁ ਬਹਿ ਗਏ ਨੇ ਅਤੇ ਕੁਛ 48-50 ਕਬੂਤਰ ਸਮਾਨ 'ਚ ਨੇ 4:30 ਵਜੇ ਪਿਛਲੇ ਟਾਈਮ ਉਹਨੇ ਸਾਰੇ ਕੋਠੇ 'ਤੇ ਮੈਂ ਅਤੇ ਬਹਿ ਜਾਂਦੇ ਕਹਿੰਦੇ ਸਾਰੇ ਬਹਿ ਜਾਂਦੇ ਕਹਿੰਦਾ ਕੋਈ ਵੀ ਚੁਰਿਆ ਕਹਿੰਦੇ ਬਹਿ ਜਾਂਦੇ ਮੈਂ ਕਿਸ ਤਰ੍ਹਾਂ ਕਹਿੰਦੇ ਲਾਈਟਾਂ ਲਾਈਆਂ ਨੇ ਉਹਨੇ ਸਾਰੇ ਏਰੀਏ 'ਚ ਲਾਈਟਾਂ ਲਾਈਆਂ ਨੇ ਕਬੂਤਰ ਬੜੇ ਆਰਾਮ ਦੇ ਨਾਲ 9-10-11 10:30-8 ਹੁਣ ਉਹਨਾਂ ਨੂੰ ਮੈਂ ਕਿਸ ਤਰ੍ਹਾਂ ਜਿੱਤਦਾ ਮੈਂ ਉਹਨਾਂ ਦੇ ਉਹਨਾਂ ਕੋਲ ਨੇ ਦਵਾਈਆਂ ਜਿਹੜੀਆਂ ਕਬੂਤਰ ਜਿਹੜਾ ਉਹਨੂੰ ਪਤਾ ਹੀ ਨਹੀਂ ਲੱਗਦਾ ਸਾਰੀ ਦਿਹਾੜੀ ਉੱਡਦਾ ਰਹੇ ਤਾਂ ਸ਼ਾਮੀ ਆ ਕੇ ਬੈਠਾ ਉਹਨੂੰ ਪਤਾ ਹੀ ਨਹੀਂ ਲੱਗਦਾ ਅਸੀਂ ਉਹਨਾਂ ਦਾ ਦੇਸੀ ਦਵਾਈ ਵਾਲਾ ਨਹੀਂ ਹੁੰਦਾ ਦੇਸੀ ਵਾਲਾ ਹੁਣ ਚੱਕਰ ਮੁੱਕਿਆ ਦੇਸੀ ਆ ਤੁਸੀਂ ਕਬੂਤਰ ਨੂੰ ਬਦਨੀ ਤਾਕਤ ਦੇ ਸਕਦੇ ਦੇਸੀ ਦਾ ਅੱਜ ਕੱਲ੍ਹ ਸ਼ਾਮ ਸਿੱਖ ਸਰ ਜੀ ਬਿਲਕੁਲ ਅੱਛਾ ਕੋਈ ਵਾਕਿਆ ਆਪਣੀ ਜ਼ਿੰਦਗੀ ਦਾ ਕਬੂਤਰ ਪਰ ਵੀ ਦਾ ਕੋਈ ਬਾਜ਼ੀ ਸ਼ਾਜ਼ੀ ਲੱਗੀ ਹੋਈ ਬੜਾ ਇੰਜੋਇਮੈਂਟ ਹੋਇਆ ਉਸ ਮੁਕਾਬਲੇ 'ਚ ਜ਼ਿੰਦਗੀ 'ਚ ਕੋਈ ਹੁੰਦਾ ਯਾਦਗਾਰ ਵਾਕਿਆ ਹੁੰਦਾ ਮੇਰਾ ਕਬੂਤਰ ਜਿਹੜਾ ਮੈਂ ਹੀ ਬਣਾਇਆ ਉਹਦਾ ਨਾਂ ਰੱਖਿਆ ਮੈਂ ਨਜਾਬ ਇੱਕ ਛੋਟੀ ਸਾਰੀ ਪੱਠੀ ਇਹਨੂੰ ਦਿੱਤੀ ਹੈ ਮੈਂ ਸਾਰੀ ਕੁਛ ਇਹਨਾਂ ਮੈਂ ਕਿਹਾ ਇਹਨੂੰ ਜਾਣ 'ਤੇ ਚਲ ਜਾਣਾ ਅਤੇ ਫਿਰ ਜਿਹੜੀ ਕੁਛ ਫਟ ਜਾਣਾ ਆਪਣੀ ਜ਼ਿੰਦਗੀ ਦੇ ਵਿੱਚ ਮੈਂ ਦੋ ਬੱਚੇ ਉਹਨੂੰ ਦਿੱਤੇ ਨਾ ਮੇਰਾ ਪਿਆਰ ਵਾਲਾ ਮੇਰਾ ਬੱਚਾ ਬਣਿਆ ਪੁੱਤਰ ਬਣਿਆ ਮੀਆਂ ਜਮਸ਼ੇਦ ਪਾਸਪੋਰਟ ਦੇ ਦਫ਼ਤਰ ਹੁੰਦਾ ਦੋ ਬੱਚੇ ਦਿੱਤੇ ਜਿਹੜੇ 3 ਸਾਲ ਉਹਨਾਂ ਨੇ ਦੋ ਬੱਚਿਆਂ ਨੇ ਕਿਸੇ ਨੂੰ ਵਿਨ ਨਹੀਂ ਕਰਨ ਦਿੱਤਾ 35-40 ਛੱਤਾਂ ਜਿਹੜੀਆਂ ਨੇ ਉਹ ਦਿੱਤੀਆਂ ਮਦੀਨਾ ਮੋਦੀਪੁਰ ਜਮਾਲਪੁਰ ਸਾਰੇ ਇੱਕ ਦਿਨ ਉਹ ਕਬੂਤਰ ਜਿਹੜਾ ਮੇਰਾ ਨਾਜਾਬ ਸਿਆ ਕਾਲੀ ਗੁਰ ਅਤੇ ਸਫੈਚ ਉਹ ਥੱਲੇ ਰਹਿ ਗਿਆ ਅਸਮਾਨ 'ਚ ਗਿਆ ਥਰੜੇ ਮਕਾਨ ਦੇ ਵਿੱਚ ਥੱਲੇ ਆ ਕੇ ਕੋਠੇ ਨਾ ਤੱਕ ਕਹਿੰਦੇ ਅੱਜ ਇਹਨੂੰ ਕੀ ਹੋਇਆ ਡੁੱਬੇ ਨੂੰ ਕੋਈ ਆਖੇ ਕੋਈ ਆਖੇ ਨਾਜਾਬ ਨੂੰ ਮੈਂ ਬੈਠਾ ਹੁੰਦਾ ਸਾ ਮੰਜੀ ਡਾ ਕੇ ਦਿੱਤੀ ਅਰਦਾ ਬੇਤਰਾਮ ਨੂੰ ਬੜਾ ਕਰਦੇ ਸਨ ਕਿ ਜਿਹੜਾ ਆਵੇ ਮੈਨੂੰ ਆ ਕੇ ਮੇਰੇ 'ਤੇ ਟੱਪੇ ਹੋ ਸਕਦਾ ਵੱਖਰਾ ਮੈਨੂੰ ਪਾਇਆ ਉਹਨਾਂ ਨੇ ਜੇ ਲਬਾਜ਼ੀਆਂ ਨੇ ਮੈਨੂੰ ਜਾਂਦਾ ਸਾ ਆ ਕੇ ਲੈ ਜਾਓ ਉਹਨਾਂ ਆਖਿਆ ਆ ਸਾ ਆਪਣਾ ਲਾਜ ਫਿਰ ਨਹੀਂ ਗਿਆ ਉੱਥੇ ਫਿਰ ਆਇਆ ਬੈਠੇ ਬੰਦੇ ਕਹਿੰਦੇ ਨੇ ਵੀ ਹੁਣ ਕਿੱਥੇ ਜਾਂਦਾ ਹੁਣ ਮੈਂ ਜੇਕਰ ਲੱਤਾਂ ਮੈਂ ਕੱਢੀਆਂ ਹੀ ਆ ਅਤੇ ਮੂੰਹ ਖੋਲਿਆ ਉੱਡਦਾ ਪਿਆ ਜਾਲ ਦੇ ਦੁਆਲੇ ਦੁਆਲੇ ਚੱਕਰ 5-7 ਲਾਏ ਫਿਰ ਉੱਤਰ ਫਿਰ ਆ ਗਿਆ ਫਿਰ ਆ ਕੇ ਵੀ ਕੰਮ ਆਖੋ ਉੱਡ ਹੀ ਜਾਂਦਾ ਹੁਣ ਬਹਿ ਗਿਆ ਮੈਂ ਕੀ ਹੋ ਕੀ ਹੈ ਇਹਨੂੰ ਤੁਹਾਡੇ ਨਾਜਾਬ ਨੂੰ ਤੂੰ ਜਿਹੜਾ ਉਡਾਉਂਦਾ ਸੀ ਨਾ ਪਿਆ ਅੱਜ ਕੱਲ੍ਹ ਉਹਨੂੰ ਆਖਦੇ ਨੇ ਉਸਤਾਦ ਅਸੀਂ ਉਹਨੂੰ ਉਸਤਾਦ ਨਹੀਂ ਆਖਦੇ ਅਸੀਂ ਉਹਨੂੰ ਮੁਹੱਬਤ ਆਖਦੇ ਉਸਤਾਦ ਹੋਵੇ ਜਿਹੜਾ ਮੇਰੀ ਤਰ੍ਹਾਂ ਕਬੂਤਰ ਬਣਾਏ ਅਤੇ ਦੱਸੇ ਕਿ ਜਿਹਨੇ ਉਡਾਉਣ ਵਾਲੇ ਨੂੰ ਉਸਤਾਦ ਉਸਤਾਦ ਸੀ ਬੈਠੇ ਅਫਜ਼ਲ ਉਹਨੂੰ ਕਹਿੰਦੇ ਨੇ ਉਸਤਾਦ ਜੀ ਕੀ ਕੀਤਾ ਹੈ ਜੇ ਨਾਜਾਬ ਜਿਹੜਾ ਉਹਨੇ ਆਖਿਆ ਹੁਣ ਬਹਿ ਜਾਗਾ ਐਤਕੀ ਉਹਨੇ ਆਖਿਆ ਟਾਈਮ ਤਾਂ ਨਹੀਂ ਹੋਇਆ ਉਹਦਾ ਬਹਿਣ ਦਾ ਅਤੇ ਬਹਿ ਜਾ ਉਹਦੀ ਮੌਜ ਤੀਸਰੀ ਵਾਰੀ ਵੀ ਚੱਕਰ ਲਾ ਕੇ ਫਿਰ ਚੌਥੀ ਵਾਰੀ ਫਿਰ ਆ ਗਿਆ ਅੱਧਾ ਘੰਟਾ 20 ਮਿੰਟ ਲਾ ਕੇ ਫਿਰ ਆ ਕੇ ਫਿਰ ਜਾ ਦੇ ਦੁਆਲੇ ਉਸੇ ਤਰ੍ਹਾਂ ਮੁੜ ਖੋਲਿਆ ਸਾਹਮਣੇ ਫਿਰ ਆਇਆ ਫਿਰ ਸਾਰੇ ਆਪਣ ਕੋਲ 40-50 ਹੁੰਦੇ ਸਨ ਕਹਿੰਦੇ ਹੁਣ ਨਹੀਂ ਜਾਂਦਾ ਫਿਰ 15-20 ਮਿੰਟ ਉੱਤੇ ਉੱਡ ਕੇ ਅਤੇ ਫਿਰ ਆਇਆ ਆ ਕੇ ਫਿਰ ਥੱਲੇ ਲੱਗ ਕੇ ਫਿਰ ਜਾਲ ਦੇ ਨੀਵਾਂ ਹੋ ਕੇ ਅਤੇ ਇਹੋ ਜਿਹਾ ਕੰਧ ਨੂੰ ਟੱਕਰ ਮਾਰਨ ਲੱਗਾ
दस बारह चक्कर सारे कहते हैं बस हूँ हो गया हूँ नहीं चलिया निकल के समाज गए बंद हो गए सारे इलाके के कबूतर पैर गए थे सवा पांच बजे निकले समाज के बच्चों पंद्रह भी मिनट गोल गेड़ा रात को खूह गेड़ा वो एक इतवार कबूतर जो आख्या मैं सारी जिंदगी हो गई इतवार बैठना मैं अच किस तरह मैं पिछा बैठा सब तो मारी उन्हें यही काम किया बंदे हैरान होना आख्या यार कबूतर बड़े वेखे ना भैर खालसा वाला खुल लूबा कहना मेरा टाइम नहीं पूरा होया माया फिर बढ़ गया पूरा करके टाइम आया पांच सवा पांच कबूतर जो छड़ते नहीं अपना आप नहीं छड़ते मर जाते ने एक दिन बीमार होया सी कुलदुमा तीन दिन बाद ही पाता मैं गया फिर तो पहले बटरू जाना जाके वेखना वो कबूतरों को मैं वेखा मैं कबूतर नहीं ठीक इनू ना पौ जाया हो जाएगा डिग होवे उन्हें आख्या खैर चल है उठ जाता उड़ाया निर्मू वाता बंद उड़ाया सारे इलाके के कबूतर साढ़े अठ बजे बह गए इन्ना सख्त फुट से गर्मी लगी कि बोर्ड के थले पखे ला के बैठे तो सू बहन नहीं सी होता सह बंद होता सारे साढ़े अठ बजे बह गए सारे पासों टैलीफोन है उधरों उधरों जोड़ा जोड़ा बैठा है थले मुंचो पाए जनाब त्रियाँ पैदा छत्तों को ना ले लीजा वो सारे मिया जी सारे बह गए हूँ किधर थोड़ा गया गर्क हो गया कल तो बस गया ना जा कोई उन्होंने कहता सी खाली पूछ लेने कलाकू अच्छा कलाकू कह कोई उन्होंने कवे अलाकू मैं क्या नजाब मेरे घर है खान साहब के घर है अलाकू यदिया अखा इस तरह ने उन्हों की अखा इस तरह ने इन्हें फर्क जिसने सारे बह गए हूँ की तकते हो की वेखते मन तक दस सवा दस बजे निकलिया साढ़े दस आके जाल से डिगे वो पानी नहीं कट्ठे हो जोर ला के टाइम अपना पूरा करता रहे जाके असर फिर छत उत्ते चाड़ के पौड़ी से जब उन्होंने चुप के थले ला पे समय सिख रहा वो पैंटा दल लाया तो बीमारी की हालत के भी उसने सारे इलाके दिखाया साढ़े दस बजे बैठा था दस बजे का बत्ती पैती है मतलब बड़े अच्छे कबूतर ने लोगों को ब्रीडा बनाई लेकिन कुछ पैसे वाला जो अजकल दौर आ गया ना नोट देख के लै आते हैं बने को नोट बने ने उठ जाते हैं बने बनाए लिया के उठा लेते हैं मेहनत नहीं करते अज के लोग थोड़े बच्चे आए ने मेरे को 5000 रुपया बच्चा मोच रखी है मेहनत प्यार सलूक हो गया बस गया जाके बच्चे आउन 2 लाख रुपए के कबूतर लेंदे चाहे तुम बखाया बटेरा अच्छा 2 लाख तो कबूतर लिया बच्चों कहते समझे मैं यार कोई एक सालों दे चढ़ो बच्चों पाया से यह जड़े लैला जो फड़ लो तुम वो गड्डी खलवाइए फड़ लो चल जाए दो कबूतर छड़ दो वोदा काम है बच्चे लिया कुर्ते छड़ के बाजियां खेल के फिर डेनमार्क मेहनत नहीं कर सब जो दोस्त नवे ने मुंडे सीखना चाहते हैं तो पार पटाई कर दें की पाना चाहिए मेरे को सीखना नहीं सिर्फ पट्टे बाजी करनी है फिर सही होता है फिर कबूतर जेड़ा पर अपने पूरे करे पर किस तरह पूरे करे उन्होंने खुराक पूरी मिले पूछते सब अपने आप नजूर सेहतमंद रहे पर पूरे हो फिर पर जड़े ने वो नरम रिशा हो नरम तीली होते जी लाजमी जी खुराक जिसल खसूत नारी जल्द पूरे कर देना पर छप्पे हो गए तो वो अलसी के बाजरा कण मिक्स कर अलसी बाजरा बाजरा मोट ने
ਜ਼ਰੂਰ ਤੁਸੀਂ ਜੋ ਤਾਂ ਕਹਿੰਦੇ ਨੇ ਪਰ ਅਤੇ ਉੱਡੇ ਨਾ ਕੋਈ ਉੱਥੇ ਜੇ ਤੱਕ ਦਸ ਪੂਰੇ ਨਹੀਂ ਕਰ ਬਾਹਰ ਨਾ ਪੱਕੇ ਨਾ ਹੋ ਜਾਣ ਪੂਰੇ ਹੋ ਜਾਣ ਪੂਰੇ ਕਰਨ ਤੋਂ ਬਾਅਦ ਹੀ ਦਸ ਦਿਨ ਤਾਂ ਕੇ ਉਹ ਸਰਕਾਰ ਲੈਣ ਪਰ ਪਿੱਛੇ ਤੀਲੀ ਗਿੱਲੀ ਹੁੰਦੀ ਉਹ ਸੁੱਕ ਜਾਏ ਤਾਂ ਫਿਰ ਨਿਕਲਣ ਬਾਹਰ ਬੈਠੇ ਉਸ ਤੋਂ ਬੜੀ ਅੱਛੀ ਤੁਹਾਨੂੰ ਟਿਪ ਦਿੱਤੀ ਹੈ ਜੀ ਸਾਹਿਬ ਨੇ ਕਿ ਕਬੂਤਰ ਦਾ ਜਿੰਨੀ ਦੇਰ ਤੱਕ ਬੰਦਾ ਖੁਸ਼ਕ ਨਹੀਂ ਹੋ ਜਾਂਦਾ ਉਹਨਾਂ ਨੂੰ ਕਤਲ ਬਾਹਰ ਨਾ ਕੱਢੋ ਆਪਣੇ ਲਾਫ ਦੇ ਵਿੱਚੋਂ ਕਤਲ ਉਹਨਾਂ ਨੂੰ ਝੰਡੀ ਨਾ ਮਾਰੋ ਯਾਨੀ ਕਿ ਟੋਟਲ 60 ਦਿਨ ਦਾ ਪ੍ਰੋਸੈਸ ਆਪਣਾ ਪੂਰਾ ਕਰੋ 55 ਜਾਂ 60 ਦਿਨ ਦਾ ਪ੍ਰੋਸੈਸ ਹੁੰਦਾ ਪਰ ਮੁਕੰਮਲ ਪੂਰਾ ਕੰਪਲੀਟ ਹੋ ਜਾਂਦਾ ਅਲਸੀ ਮੋਠ ਬਾਜਰਾ ਤੇ ਕਣਕ ਕਬੂਤਰ ਨੂੰ ਪਾਉਣਾ ਚਾਹੀਦਾ ਪਰ ਕਟਾਈ ਦੇ ਦੌਰਾਨ ਕਬੂਤਰ ਨੂੰ ਕੱਢਣਾ ਨਹੀਂ ਪਰ ਪੱਕੇ ਹੋਣ ਤੱਕ 42 ਤੋਂ 45 ਦਿਨ ਦੇ ਵਿੱਚ ਪੱਕਾ ਪਰ ਹੁੰਦਾ ਯਾਦ 42 ਤੋਂ 45 ਦਿਨ ਚ ਠੀਕ ਹੈ ਮੇਰੇ ਦੇਸ਼ ਕੋ 50 ਤੋਂ 56 ਦਿਨ ਲੈਂਦੇ ਨੇ ਉਸ ਇਹ ਪੂਰਾ ਕਰੇਗਾ ਤੁਸੀਂ 2-4 ਦਿਨ ਹੋਰ ਉੱਤੇ ਆਖਿਆ ਡੱਕ ਦੰਡਾ ਜੇ ਉਹ ਜ਼ੋਰ ਨਾ ਲਾਏ ਸੁੱਕੇ ਨਾ ਉਹਦਾ ਪਰ ਟੁੱਟੇ ਨਾ ਉਹਦਾ ਪਰ ਟੁੱਟੇ ਨਾ ਤਕਲੀਫ ਨਾ ਹੋਵੇ ਨੁਕਸਾਨ ਹੋਣਾ ਅਜੇ ਜਿਹੜੇ ਕਬੂਤਰ ਉਡਾਈਦੇ ਨੇ ਕੋਚਕ ਅਸੀਂ ਇਹ ਨਵਾਉਂਦੇ ਹਾਂ ਆਖਰੀ ਪੜ ਨੂੰ 10ਵੇਂ ਨੂੰ ਜਿਹਦਾ ਇਹ ਕੋਚਕ ਹੋਵੇਗੀ ਭਾਵੇਂ ਕਿੱਡਾ ਚੰਗਾ ਕਬੂਤਰ ਉਡਾਓਗੇ ਜਿੱਥੇ ਜ਼ੋਰ ਲੱਗੇਗਾ 10-2 ਕਿੱਡੇ ਉੱਪਰ ਆ ਗਈ ਨਾ ਉਹੀ ਗੱਲ ਕਿ ਨਾਵਾਂ 10ਵਾਂ ਕੁੰਦਾ ਕੱਚਾ ਇਹਦਾ ਕਬੂਤਰ ਡਿੱਗ ਪੈਂਦਾ ਨਹੀਂ ਉਡਾਉਣਾ ਚਾਹੀਦਾ ਨਾ ਸੇਵ ਕਰ ਲੈਣਾ ਚਾਹੀਦਾ ਲਓ ਜੀ ਦੋਸਤੋ ਤੁਹਾਨੂੰ ਵੀ ਬੜੀ ਅੱਛੀ ਟਿਪ ਮਿਲੀ ਹੈ ਤੇ ਭਾਈ ਸਾਹਿਬ ਗੱਲਾਂ ਤੇ ਬੇਬਹਾ ਨੇ ਜਿਹੜੀਆਂ ਵਕਤ ਸਿਰ ਯਾਦ ਵੀ ਨਹੀਂ ਆਉਂਦੀਆਂ ਤੇ ਕਿਹੜੀ ਗੱਲ ਪੁੱਛੀਏ ਤੁਹਾਡੇ ਕੋਲ ਤਾਂ ਤਜਰਬਿਆਂ ਦੀ ਪਾਂਡੇ ਪੂਰੀ ਪਈ ਦੀ ਗੱਲ ਇਹ ਜੀ ਕਿ ਜ਼ਿੰਦਗੀ ਦੇ ਵਿੱਚ ਮੇਰਾ ਆਪਣਾ ਜ਼ਿੰਦਗੀ ਦਾ ਤਜਰਬਾ ਹੈ ਉਹ 100 ਚੋਂ 2% ਕਰ ਲਓ 5 ਕਰ ਲਓ ਕਿ ਕੋਈ ਬੰਦਾ ਤੁਹਾਨੂੰ ਕਬੂਤਰ ਦਿੰਦਾ ਉਹਨੂੰ 5% ਕਰ ਲਓ ਬਹੁਤਾ ਦਿਲ ਕਰਦਾ 10 ਕਰ ਲਓ 90% ਕਬੂਤਰ ਨਹੀਂ ਕੋ ਦਿੰਦਾ ਉਹਦੀ ਕੀ ਵਜ੍ਹਾ ਦੱਸ ਤੁਹਾਨੂੰ ਕਬੂਤਰ ਦੀ ਪਹਿਚਾਣ ਹੋਣੀ ਚਾਹੀਦੀ ਕਬੂਤਰ ਅਗਰ ਤੁਸੀਂ ਰੱਖਦੇ ਨੇ ਕਬੂਤਰ ਪਰਵਰ ਬਣਨਾ ਤਾਂ ਤੁਹਾਨੂੰ ਕਬੂਤਰ ਦੀ ਪਹਿਚਾਣ ਹੋਣੀ ਚਾਹੀਦੀ ਆਪੋ ਲੱਭ ਲਓ ਕਬੂਤਰ ਠੀਕ ਹੈ ਠੀਕ ਉਹਦੇ ਵਾਸਤੇ ਬਿਲਕੁਲ ਮੋਟੇ ਮੋਟੇ ਚੜ੍ਹਦੇ ਕੋਈ ਚੀਜ਼ਾਂ ਨੇ ਸਭ ਨਾਲ ਪਹਿਲਾਂ ਕੰਮ ਹੈ ਜੇ ਕਬੂਤਰ ਹੱਥ 'ਚ ਆਉਂਦਾ ਤੁਸੀਂ ਫੜਦੇ ਉਹਨੂੰ ਲੈਣਾ ਚਾਹੁੰਦੇ ਤਾਂ ਹੱਥ 'ਚ ਆਉਂਦਾ ਤੁਸੀਂ ਉਹਨੂੰ ਮਰੋੜਨਾ ਸ਼ੁਰੂ ਕਰ ਦਿੰਦੇ ਕਬੂਤਰ ਦਾ ਵਜੂਦ ਪੂਰਾ ਹੋਣਾ ਚਾਹੀਦਾ ਕਾਹਦਾ ਮੁਲਕ ਪੂਰਾ ਹੋਣਾ ਚਾਹੀਦਾ ਅੱਗੇ ਟਿਕ ਨਹੀਂ ਹੋਣਾ ਚਾਹੀਦਾ ਜਿਸ ਤਰ੍ਹਾਂ ਕਹਿੰਦੇ ਨਾ ਲਿਆਉਂਦੇ ਜੇ ਇਹ ਜੇਠ ਦੀ ਮਾਰ ਨਹੀਂ ਖਾਣੀ ਇਹਨਾਂ ਨੂੰ ਜੇ ਲਿਆ ਕੋ ਪੈਣੀ ਇਹਨੇ ਨਹੀਂ ਮਾਰ ਖਾਣੀ ਪਾਉਣ ਲਓ ਇਹਦੀ ਵੱਡਾ ਵਜੂਦ ਹੋਣਾ ਚਾਹੀਦਾ ਵੱਡਾ ਵਜੂਦ ਹੋਣਾ ਚਾਹੀਦਾ ਤਗੜਾ ਵਜੂਦ ਸਾਧਨਾ ਨੂੰ ਨਾਜ਼ੁਕ ਵਜੂਦ ਜਿਹੜਾ ਨਾ ਉਹ ਬਾਂਕੇ ਦਾ ਸਾਧਨਾ ਛੋਟੀ ਹੱਡੀ ਹੈ ਬਾਂਕੇ ਦੀ ਇੰਡੀਆ ਦੀ ਐਡੀ ਘੱਡੀ ਹੁੰਦੀ ਹੈ ਉਹਦਾ ਕੰਮ ਕਮਾਲ ਕਰਨਾ ਠੀਕ ਹੈ ਆਮ ਕਬੂਤਰ ਜਿਹੜਾ ਉਹਦਾ ਵਜੂਦ ਹੋਵੇ ਮੇਰਾ ਵਜੂਦ ਹੈ ਮੈਂ ਬੋਲੀ ਚੁੱਕੂ ਉੱਤੇ ਲੈ ਆਉਂਦਾ ਸਕੂਲ 'ਚ ਆਈ ਬੜੀ ਬੋਲੀ ਚੁੱਕੂ ਛਾਲ ਮਾਰ ਕੇ ਪੁੱਟਦਾ ਹੁਣ ਐਡਾ ਕੁ ਜਾਣਾ ਉਹਨੇ ਕਿੰਨਾ ਕੁ ਚੁੱਕਣਾ 10 ਚੁੱਕਣਾ ਇੱਕ ਵਜੂਦ ਉਹਦਾ ਹੋਣਾ ਚਾਹੀਦਾ ਨੰਬਰ 2 ਉਹਦੀ ਹੱਡੀਆਂ ਛੱਡੀਆਂ ਜਿਹੜੀਆਂ ਨੇ ਨਾਲ ਲੱਗੀਆਂ ਆ ਉਹ ਮਜ਼ਬੂਤ ਹੋ ਗਈਆਂ ਖਸੂਸ ਜਿਸਦੇ ਵੀ ਕਬੂਤਰ ਤੁਸੀਂ ਪੜ੍ਹੋ ਉਹਦੀ ਹੱਡੀ ਉਹਦੇ 'ਤੇ ਹੱਥ ਮਾਰ ਕੇ ਵੇਖੋ ਤੁਸੀਂ ਸਮਿਟਰੀ ਹੋਣੀ ਚਾਹੀਦੀ ਹੈ ਹੈਂਜੀ ਉੱਠੀ ਹੱਡੀ ਨਹੀਂ ਹੋਣੀ ਚਾਹੀਦੀ ਹੈ ਪਲੇਨ ਹੱਡੀ ਹੋਣੀ ਚਾਹੀਦੀ ਉੱਠੀ ਹੁੰਦੀ ਹੈ ਕੁੰਜੀ ਉੱਠੀ ਹੁੰਦੀ ਹੈ ਜੀ ਲੇਕਿਨ ਇੰਜ ਨਹੀਂ ਹੋਣੀ ਚਾਹੀਦੀ ਉਹਦਾ ਭਾਣ ਇੰਜ ਨਹੀਂ ਹੋਣੀ ਚਾਹੀਦੀ ਉਹ ਲੱਠ ਮਾਰ ਇਹਦੀ ਹੱਡੀ ਇਹ ਹੱਡੀ ਜਿਹੜੀ ਇਹ ਜੋੜ ਜਿਹੜਾ ਜਿੰਨਾ ਤੰਗ ਹੋ ਗਿਆ ਉਨਾ ਚੰਗਾ ਮਾਰ ਲੈ ਜਿੰਨਾ ਇਸ ਤਰ੍ਹਾਂ ਕਰਕੇ ਹੋਵੇ ਇਸ ਤਰ੍ਹਾਂ ਦਾ ਨਹੀਂ ਇਹਦੇ ਵਿੱਚ ਖੱਪਾ ਘੱਟ ਹੋਵੇ ਜਿੰਨਾ ਕਲੋਜ਼ ਹੋਵੇ ਓਨਾ ਚੰਗਾ ਕਬੂਤਰ ਹੈ ਉਹ ਅੜੀ ਠੁੱਕ ਕੇ ਵਿੱਚ ਲੱਗੇ ਤੇ ਉਹਦੇ ਨਾਲ ਦਾ ਕਬੂਤਰ ਹੀ ਪਹੁੰਚ ਜੋੜ ਦੇ ਹੱਡੀ ਵਿੱਚ ਹੱਡੀ ਆ ਕੇ ਲੱਗੇ ਲੰਮੀ ਹੱਡੀ ਵਿੱਚ ਜਿਸ ਵੇਲੇ ਕਬੂਤਰ ਨੂੰ ਫੜੋ ਅਤੇ ਹੱਥ ਦੇ ਵਿੱਚ ਫੜਿਆ ਤੁਸੀਂ ਹੱਥ ਨੂੰ ਹਿਲਾਓ ਇਸ ਵੇਲੇ ਉਹਦੀ ਅਗਲਾ ਹਿੱਸਾ ਅਤੇ ਪਿਛਲੇ ਹਿੱਸੇ ਦੇ ਵਿੱਚ ਖਲਾਅ ਹੁੰਦਾ ਖੱਪਾ ਇੱਕ ਹੁੰਦਾ ਛਾਤੀ ਅਤੇ ਪਿਛਲੇ ਹਿੱਸੇ ਦੇ ਵਿੱਚ ਖੱਪਾ
ਜਿੱਡਾ ਖੱਪਾ ਜ਼ਿਆਦਾ ਓਡਾ ਭੈੜਾ ਫਰੂਟ ਹੈ, ਜਿੱਡਾ ਉਹ ਖੱਪਾ ਮੋਢੇ 'ਚ ਅੰਗੂਲ ਲਾ ਕੇ ਵੇਖੋਗੇ ਖਲਾਅ ਜ਼ਿਆਦਾ ਉਹਨੂੰ ਨਾ ਪਸੰਦ ਕਰੋ, ਜਿਹਦਾ ਖਲਾਅ ਘੱਟ ਹੈ ਉਹਨੂੰ ਪਸੰਦ ਕਰੋ। ਉਹਦੀ ਪੇਟਾ ਜਿਹੜਾ ਹੈ, ਪੇਟਾ ਜਿੰਨਾ ਕੰਮ ਹੋਏਗਾ ਓਨਾ ਅੱਛਾ, ਜਿੰਨਾ ਜ਼ਿਆਦਾ ਪੇਟਾ ਹੱਡੀ ਹੱਡੀ ਲੰਬੀ ਹੋਵੇ ਅਤੇ ਉਹ ਪੇਟਾ ਆਪੇ ਹੀ ਘੱਟ ਜਾਵੇ, ਉਹ ਇੰਝ ਕਰਕੇ ਹੁੰਦੀ ਹੈ ਹੱਡੀ ਐਤਰ ਗੋਲ ਅਤੇ ਉਹਦੇ ਵਿੱਚ ਉਂਗਲਾਂ ਦੋ ਵੜ ਜਾਂਦੀਆਂ, ਜਿਹਦੇ ਤੁਸੀਂ ਫੜੋਗੇ ਉਹ ਤੁਹਾਨੂੰ ਦੱਸੇਗਾ ਜੇ ਐਵੇਂ ਮੇਰੇ ਕੋਲ ਹੈ ਕੋਈ ਨਹੀਂ ਤਾਂ ਮੈਂ ਤੁਹਾਨੂੰ ਫੜ ਕੇ ਪਾਉਣਾ ਸਮਝ ਗਏ ਸਾਡੇ ਦੋਸਤ। ਦੂਸਰੀ ਗੱਲ, ਪੂੰਡਾ ਉਹਦਾ ਛੋਟਾ ਹੋਵੇ ਫੋਕਵਾਂ ਹੋਵੇ, ਪੂੰਡਾ ਡੇਂਗਾ ਨਾ ਹੋਵੇ, ਪੂੰਜਾ ਲੱਗਦਾ ਬੈਠਾ ਹੋਵੇ ਜਿਸ ਤਰ੍ਹਾਂ ਸੁਧਰੇ ਕਬੂਤਰ ਦਾ ਬੈਠਾ ਹੋਵੇ ਅਤੇ ਇੱਕ ਪਾਰੇ ਦੋਪਦਾ ਬਿਲਕੁਲ ਹੈ ਜੋਸ਼, ਛੋਟਾ ਹੋਵੇ ਠੋਕਵਾਂ ਬੂੰਡਾ ਹੋਵੇ ਬੜਾ ਚੰਗਾ। ਕਬੂਤਰ ਜਿਹੜਾ ਹੈ ਸਾਡੇ ਇਲਾਕੇ ਦੇ ਵਿੱਚ 12-13 14 ਪੁਰਾਣੀ ਵੀ ਹੈ, ਲੇਕਿਨ 12-13 ਬੋਲੇ ਕੁਝ 12 ਲੈ ਮਜਾਰਟੀ 12 ਦੀ ਸਾਡੇ 12 ਪਸੰਦ ਕਰਦਾ ਕੋਈ 13 ਪਸੰਦ ਕਰਦਾ। ਤੁਸੀਂ ਦੇਖੋ ਬੂੰਡਾ ਛੋਟਾ ਅਤੇ ਠੋਕਵਾਂ ਹੋਵੇ ਇਹ ਵਜੂਦ ਤੁਹਾਨੂੰ ਦੱਸਿਆ ਮੈਂ, ਪਰ ਜਿਹੜਾ ਉਹਦਾ ਜਿੰਨਾ ਮੁਲਾਇਮ ਹੋਵੇਗਾ ਉਹਨਾਂ ਅੱਛਾ ਹੈ, ਡੰਡੀ ਜਿੰਨੀ ਹੁੰਦੀ ਹੈ ਅਜੇ ਲੰਬਾ ਰਹੋ ਅਤੇ ਇਹ ਐਂਜ ਕਰਕੇ ਐਂਜ ਹੋਈ ਹੈ ਅਤੇ ਥੱਲੇ ਲੀਕ ਹੋਣੀ ਹੈ, ਇੱਕ ਚੌਂਗੀ ਹੈ ਜਿਸ ਤਰ੍ਹਾਂ ਇਹ ਗੱਡੀ ਦੀ ਲੈਨ ਹੁੰਦੀ ਹੈ ਉਹਦੇ ਵਿੱਚ, ਉਹ ਕਬੂਤਰ ਜਿਹੜਾ ਲੰਬਾ ਹੁੰਦਾ ਅਤੇ ਜੇ ਰਫ ਡੰਡੀ ਤੋਂ ਉੱਪਰ ਨਹੀਂ ਹੁੰਦਾ, ਇਹ ਜਿਹੜਾ ਕਬੂਤਰ ਜਿਹਦੀ ਐਂਜ ਕਰਕੇ ਵੜ ਕੇ ਅਤੇ ਥੱਲੇ ਇਹ ਕਰਾਂ ਕਰਦੀ ਬਣੀ ਅਤੇ ਇੰਝ ਹੱਥ ਮਾਰ ਕੇ ਵੇਖੋ ਤਾਂ ਇੰਝ ਤਿਲਕੇ ਹੱਥ ਤੁਹਾਡਾ, ਇਹਨੂੰ ਇੰਝ ਨਹੀਂ ਕਰੋ ਤਿਲਕੇ, ਉਸ ਕਬੂਤਰ ਨੂੰ ਤੁਸੀਂ ਅੱਖਾਂ ਮੀਟ ਕੇ ਫੜ ਲਓ ਉੱਡੇਗਾ, ਉਹ ਬਹੁਤ ਜ਼ਿਆਦਾ ਉੱਡੇਗਾ ਤੁਹਾਨੂੰ ਨਹੀਂ ਸਮਝਦੇ, ਅਤੇ ਜਿਹਦੇ ਤੁਹਾਨੂੰ ਹੌਲੀ ਹੌਲੀ ਸਮਝ ਆ ਜਾਏਗੀ ਮੇਰੀ ਤਰ੍ਹਾਂ ਤੁਹਾਨੂੰ ਪਤਾ ਲੱਗ ਜਾਏ ਕੀ ਗੱਲ ਹੈ, ਅਤੇ ਤੁਹਾਡੇ ਸੈਂਸਰ ਕੰਮ ਕਰਨ ਲੱਗ ਪੈਣ, ਹੱਥ ਕਰਨ ਲੱਗ ਪੈਣ, ਕੰਮ ਸੈਂਸਰ ਪੂਰਾ ਕੰਮ ਕਰਨਗੇ ਤਾਂ ਫਿਰ ਸਮਝ ਲੱਗ ਜਾਏ, ਸਮਝ ਲੱਗ ਜਾਏਗੀ ਕਿ ਇਹ ਕਬੂਤਰ ਇਹ ਜਿਹੜੇ ਇਹ ਇਹਦਾ ਫਿਰ ਇਹ ਕਿ ਦਸਵਾਂ ਪਾਰ ਜਿਹੜਾ ਨੇੜੇ ਪੜਾ ਹੋਵੇਗਾ ਅਤੇ ਕਮਾਲ ਕਬੂਤਰ ਦਸਵਾਂ ਪਾਰ, ਜਿੰਨਿਆਂ ਕਬੂਤਰਾਂ ਦੇ ਖਲਾਅ ਜ਼ਿਆਦਾ ਹੋਵੇਗਾ ਉਨੇ ਕਬੂਤਰ ਘੱਟ ਉੱਡਣਗੇ ਗੋਲ ਚੱਕਰ ਲਾ ਕੇ ਬਹਿ ਜਾਣਗੇ, ਹੈ ਅਤੇ ਸਖ਼ਤ ਉਹਨਾਂ ਨੂੰ ਫੜਨੇ ਨਹੀਂ, ਇਹਦਾ ਦਸਵਾਂ ਪਾਰ ਜੋ ਹੋਵੇ ਬਿਲਕੁਲ ਸਿੱਧਾ ਮੇਰੇ ਵੇ ਕਿ 8-9-10 ਪਾਰ ਨੇ, ਇਹ ਤਰੇ ਮੇਰੀਆਂ ਉਂਗਲਾਂ ਨੇ, ਜੇ ਇਸ ਤਰ੍ਹਾਂ ਦੇ ਪਾਰ ਹੋਣ ਦਸਵਾਂ ਛੋਟਾ ਹੋਵੇ ਨਵਾਂ ਵੱਡਾ ਹੋਵੇ ਫਿਰ ਅਗਰ ਸਮਿਟੀ ਦਾ ਥੱਲੇ ਜਾਏ ਇਹ ਕਬੂਤਰ ਜਿਹੜਾ ਇਹ ਅਖੀਰ ਕਬੂਤਰ ਘਰ ਹੀ ਪੈਣਾ ਇਸ ਕਬੂਤਰ ਨੇ, ਇਹਨੇ ਨਹੀਂ ਡਿੱਗਣਾ, ਲੇਕਿਨ ਜਿਹਦਾ ਕਬੂਤਰ ਤਾਂ ਤਰੇਵੇ ਪਾਰ ਇੱਕੋ ਜਿਹੜੇ ਨੇ ਬੇਅੰਦਾਜ਼ ਉੱਡੇਗਾ ਬੜਾ ਹੀ ਲੰਮਾ ਉੱਡੇਗਾ, ਜਿਹਦੇ ਅਗਰ ਤੁਹਾਡੀ ਅਕਲ ਹੀ ਨਹੀਂ ਕੰਮ ਕਰਦੀ ਦੂਸਰੇ ਦਿਨ 12-1 ਵਜੇ ਜਾ ਪਵੇਗਾ ਰਾਤ ਰਹਿ ਫਿਰ ਉੱਠ ਕੇ ਕੋਠ 'ਤੇ ਆਇਆ ਸਵੇਰੇ ਉੱਠ ਕੇ ਸਮਾਨ ਜਵਾੜ ਗਿਆ 12-1 ਵਜੇ ਫਿਰ ਆਉਂਦਾ, ਇਹਨੇ ਜਿੰਨ ਕਬੂਤਰ ਉਹਦਾ ਪਾਰ ਆਇਆ ਜੀ ਤਰੇਵੇ ਪਾਰ ਇੱਕੋ ਜਿਹੜੇ, ਲੇਕਿਨ ਉਹ ਜੀ ਖਤ ਜਿਹੜੀ ਨੁਕਸ ਇਹ ਹੋਏ ਉਹ ਡਿੱਗ ਪੈਂਦਾ ਬਹੁਤ ਜ਼ਿਆਦਾ ਪਰਵਾਸ ਉਹ ਡਿੱਗ ਪੈਂਦਾ ਰਾਤ ਨਹੀਂ ਪੈਂਦਾ, ਸਾਨੂੰ ਚਾਹੀਦਾ ਘਰ ਪਵੇ ਇਹ ਜਿਹੜਾ ਇਹ ਯਾਦ ਰੱਖੋ ਇਹ ਦਸਵਾਂ ਪਾਰ ਛੋਟਾ ਵਾਲਾ ਕਬੂਤਰ ਜਿਹੜਾ ਤੁਹਾਡਾ ਘਰ ਪੈਂਦਾ 10 ਵਜੇ ਪਵੇ 12 ਪਵੇ 2 ਵਜੇ ਪਵੇ ਸ਼ਾਮੀ ਪਵੇ ਘਰ ਹੀ ਪਵੇ ਕਦੀ ਡਿੱਗੇਗਾ ਨਹੀਂ ਤਾਂ ਘਰ ਹੀ ਪਵੇ, ਇਹਨੂੰ ਤੁਸੀਂ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਜਿੰਨੀ 60-70 ਸਾਲ ਦੀ ਜ਼ਿੰਦਗੀ ਜੀ ਵੇਖਿਆ ਇਸ ਪੜ ਦੇ ਨਾਲ ਮੈਂ ਬੜਾ ਪਿਆਰ ਕੀਤਾ, ਇਹ ਨਾਲੋਂ ਬੜੇ ਉੱਡੇ ਨੇ ਪੌਦੇ ਜਿਹੜੇ ਪੜ ਨੇ ਮੈਨੂੰ ਪਤਾ ਹੈ, ਲੇਕਿਨ ਉਹ ਮੇਰੇ ਕੋਲ ਸਮਝ ਨਹੀਂ ਜਾਂਦੇ ਮੇਰੇ ਘਰ ਨਹੀਂ ਪੈਂਦੇ ਉਹ ਮੇਰੇ ਕਿਸ ਕੰਮ ਨੇ, ਕਬੂਤਰ ਤਾਂ ਉਹ ਜਿਹੜਾ ਬਾਜੀ ਜਵਾਬ 12 ਵਜੇ ਪਵੇ 1 ਵਜੇ ਪਵੇ ਘਰ ਪਵੇ ਆਪਣਾ ਟਾਈਮ ਲਿਖਵਾਏ, ਉਹ ਰਾਤੀ ਦਿਸਿਆ ਸਮਾਨ 'ਚ ਨਹੀਂ ਬਹਿ ਸਕਿਆ ਗਿਆ ਮੈਨੂੰ ਕੀ ਫਾਇਦਾ, ਨਾ ਉਹਨੇ ਇੱਕ ਕਬੂਤਰ ਕੱਟਿਆ ਗਿਆ ਨਾਲ ਇੰਨੇ ਘੰਟੇ ਗਏ ਇਹ ਕਬੂਤਰ ਦੀ, ਬਾਕੀ ਇਹ ਕਿ ਕਬੂਤਰ ਦੀ ਪੁਖਤਗੀ ਹੈ ਦੇਖਦੇ ਨੇ ਕਿ ਆਮ ਬੰਦੇ ਕਿ ਜ਼ਿਆਦਾ ਜਿਹੜਾ ਪੁਖਤਾ ਕਬੂਤਰ ਹੈ ਉਹ ਰਿੰਗਾਂ ਨਾਲ ਦੇਖਦੇ ਨੇ ਅਤੇ ਉੱਤੇ ਉਹ ਇਹ ਜਿਹੜੇ ਕੀ ਇਹਨੂੰ ਕਹਿੰਦੇ ਹੋ ਪਲਕਾਂ ਪਲਕਾਂ, ਇਹ ਜਿੰਨੀ ਬਰੀਕ ਪਲਕ ਹੋਵੇਗੀ ਦਾਣੇਦਾਰ ਪਲਕ ਹੋਵੇਗੀ ਉਹਨਾਂ ਜਗ੍ਹਾ ਇੱਕ ਕੜੀ ਹੈ ਦੋ ਕੜੀਆਂ ਨੇ ਬਹੁਤ ਫੀਟ ਹੈ ਬਹੁਤ ਮਜ਼ਬੂਤ ਵਿੱਚ ਜ਼ਰਾ ਜਿਹੜਾ ਇਹ ਤਿਲੀ ਜਿੰਨੀ ਛੋਟੀ ਹੈ ਅਤੇ ਇੰਨੀ ਜਿਹੀ ਕਰਦੀ ਹੈ
ਕਮਾਲ ਬੁਲੰਦੀਆਂ 'ਚ ਜਾ ਕੇ ਉੱਡੇਗਾ, ਬੰਦ ਹੋ ਕੇ ਸਾਰਾ ਟਾਈਮ ਉੱਡ ਕੇ ਨਿਕਾਲ ਪਾਵੇ, ਜਿਹਲੇ ਉਹਨੇ ਨਿਕਲਣਾ ਬੋਲ ਜਿਹੜਾ ਦਾ ਨਹੀਂ, ਉਹਨੇ ਨਿਕਲਣਾ ਹੀ ਨਹੀਂ, ਜਿਹੜਾ ਖੁੱਲ੍ਹੀ ਉਹ ਵੀ ਉੱਡੇਗਾ, ਉਹ ਵੀ ਸ਼ਾਮੀ ਪਵੇ। ਸਾਫ ਹੋ ਗਈ ਨਾ, ਇਹਦਾ ਮਤਲਬ ਬੱਚਾ ਜਿਹੜਾ ਘਰ ਆਵੇਗਾ, ਇਹ ਨਿਸ਼ਾਨੀ ਹੈ। ਚੰਗਾ ਕਬੂਤਰ ਜਿਹੜਾ ਉਹਦਾ ਬੱਚਾ ਜਲਦੀ ਅੱਖ ਸਾਫ ਕਰਦਾ, ਗੰਦਲੀ ਅੱਖ ਨਹੀਂ, ਗੰਦੀ ਅੱਖ ਨਹੀਂ, ਉਹਦੀ ਅੱਖ ਜ਼ਿਆਦਾ ਡਾਰਕ ਹੋਈ ਤਾਂ ਜਲਦੀ ਸਾਫ ਨਹੀਂ। ਸਾਫ਼ ਕਰ ਲਓ, ਨਹੀਂ ਗਹਿਰੀ ਅੱਖ ਚੰਗੀ ਹੁੰਦਾ, ਸਾਫ਼ ਕਰ ਲੈਣਾ। ਸਾਫ਼ ਤੋਂ ਮੁਰਾਦ ਮੇਰੀ ਇਹ ਨਹੀਂ ਹੈ ਨਾ ਇਹਦਾ ਰੰਗ ਦਾ ਇਹ ਵੀ ਰਹਿਣਾ, ਅਤੇ ਕਿੰਨੇ ਦੀ ਇਹ ਚਮਕ ਜਿਹੜੀ ਹੈ, ਸਫਾਈ ਜਿਹੜੀ ਹੈ, ਇਹ ਚੀਜ਼ ਇੰਨੀ ਅੱਖ ਸਾਫ਼ ਹੋ ਕਲੀਅਰ ਹੋਣੀ ਚਾਹੀਦੀ, ਧੁੰਦਲੀ ਨਾ ਹੋਵੇ। ਜਿਹਲੇ ਸਾਫ਼ ਕਰੇਗਾ ਚੂਹੇ ਆਪਕੋ ਕਿਹਾ ਜੋੜਾ ਅੱਛਾ ਹੈ। ਇਹ ਆਪ ਕਬੂਤਰ ਪੜਦੇ ਪੈਰ ਦੇ ਤੁਸੀਂ ਕੋਸ਼ਿਸ਼ ਕਰੋ ਜਿੰਨਾ ਖੁੱਲ੍ਹੇ ਪੰਜਿਆਂ ਦਾ ਅਤੇ ਲੰਮੇ ਪੰਜਿਆਂ ਨਦੀ ਜਿਹੜੀ ਉਹਦੀ ਸਾਫ਼ ਸੁਥਰੀ ਹੋਵੇ, ਇਹ ਨਦੀ ਬੰਦ ਨਾ ਹੋਵੇ। ਨਦੀ ਬੰਦ ਵੀ ਉੱਡਦੇ ਨੇ, ਲੇਕਿਨ ਨਦੀ ਬੰਦ ਨਾ ਹੋਵੇ। ਜਿਹਦੇ ਉੱਤੇ ਪੜ ਹੁੰਦੇ ਉਹਨੂੰ ਨਲੀ ਬੰਦ ਕਹਿੰਦੇ ਸੀ ਆਪਣੇ ਮਨ 'ਚ। ਹੁਣ ਉਹਦੇ ਕੀ ਹਾਲ ਨੇ, ਮੰਜੇ ਪਰ ਕਮਰੇ ਬਹਿੰਦੇ ਨਹੀਂ, ਬਿਮਾਰ ਹਰ ਇਲਾਕੇ ਦੀ ਲੈਂਗੁਏਜ ਆਪਣੀ ਹੈ ਨਾ, ਜ਼ੁਬਾਨ ਆਪਣੀ ਆਪਣੀ। ਨਦੀ ਬੰਦ ਇਹ ਜਿਹੜੇ ਨਲੀ ਦੇ ਪੜ ਹੋਵੇ, ਸਾਫ ਨਲੀ ਹੋਵੇ, ਲੰਮੀ ਨਲੀ ਹੋਵੇ, ਪਤਲੀ ਨਲੀ ਹੋਵੇ। ਹਾਂਜੀ ਦੋਸਤੋ, ਲਓ ਜੀ ਤੁਹਾਨੂੰ ਉਮੀਦ ਕਰਦੇ ਹਾਂ ਬਹੁਤ ਮਜ਼ਾ ਆਇਆ ਹੈਗਾ ਉਸਤਾਦ ਅਲਹਾਜ ਖਾਲਦ ਮਹਿਮੂਦ ਖਾਨ ਸਾਹਿਬ ਦੇ ਗੁਫ਼ਤਗੂ ਦਾ। ਮੇਰੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਬੈੱਲ ਆਈਕਨ ਦਬਾਉਣਾ ਨਾ ਭੁੱਲਿਓ, ਤਾਂ ਕਿ ਮਜ਼ੀਦ ਤੁਹਾਡੇ ਤੱਕ ਅੱਛੀਆਂ ਵੀਡੀਓਜ਼ ਅਤੇ ਇਨਫੋਰਮੇਸ਼ਨ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਆਪਣੀਆਂ ਦੁਆਵਾਂ 'ਚ ਯਾਦ ਰੱਖਿਓ। ਅੱਲਾ ਹਾਫਿਜ਼ ਅਤੇ ਰੱਬ ਰੱਖਾ ਜੀ। ਅਸਲਾਮ ਵਾਲੇਕੁਮ।